अज साडे नाल कुछ दो शख्सियत ऐसियां जुड़न वालियां ने जिहड़े अपनी जिंदगी दे सफर की शुरुआत कर चुके ने ते जां फिर उस लंबे सफर वल नूं चलते जा रहे ने। बिल्कुल जी, सफर जिंदगी दा कोई भी उम्र होवे असी उस नूं शुरू जरूर कर लैने आ, पर उस साथ दा जरूरी हुंदा जिहड़ा तुहाडा उस सफर दे विच दिंदा। तो एक इकला इंसान कुछ नहीं कर सकता, पर दो इंसान जुड़ के बहुत कुछ कर सकते हैं। अज साढ़े नाल भी सफ़र जिंदगी दा पंजाब तो ले लद्दाख तक साइकल दे उत्ते तय किया, जिन्हां शख्सियतां ने तय किया जी, उन्हां दे विच पहला नाम लखी तगड़ जी ते दूसरा नाम भगवंत बाबा जी। बड़ी छोटी उम्र के नौजवान गभरू ने ते उन्हां नूं आपां तुहाडे रूबरू करांगे, तुसीं भी उन्हां दे हौसले वास्ते जिन्नी भी गलबात करनी है जां फिर कोई भी अपने सफ़र दे वास्ते जिहड़ा तुसीं भी तय कर सकदे हो ट्रैवल दे संबंधी कोई भी जानकारी लैनी है तां उन्हां दे नाल गलबात कर सकदे हो रेडियो दे इन्हां नंबरां दे राही। यूनाइटेड स्टेट तो 8156760004, कैलीफोर्निया 5595121218, वैनकूवर 7788196383, ऑस्ट्रेलिया 03901344119, हांगकांग 8170016, यूनाइटेड किंगडम 32872145, यूके 33099811019, ते भारत का नंबर तुहानू सारयां नू चेते है जी 9888909139। नंबर एक बार फिर नोट कर लो जी 9888909139। इन्हां नंबरां दे राही तुसी जिंदगी का सफ़र जिहड़ा साइकल दे उत्ते जां फिर तुसी अपनी लाइफ का सफ़र जिहड़ा भी किसी भी पासे ट्रैवल करना उस बारे जानकारी लैनी चाहते हो जां फिर गलबात करना चाहते हो तो कर सकते हो रेडियो चन्न परदेसी दे शो गुरजीत दा दे विच कुछ ही पलों के लखी तगड़ ते भगवंत बाबा जी दे नाल। ते मैं उन्हां नूं कुछ ही पलों के लैके हाज़र हुन्ना जी, तो उदों तक तुसी फिर जुड़ो एक साइकल वाले इस प्यारे जे गीत दे नाल ते जां फिर उस हौसले दे नाल जिहड़ा जिंदगी दे विच हर वक्त साडे कोले होना चाहिए, क्योंकि हौसले तो बिना कोई भी कम कदे भी पूरा नहीं हो सकता। सब तो पहला तुहाडी नीयत साफ ते हौसला तुहाडे कोले होवे, तुसी हर एक जंग नूं जित सकदे हो। सुनते रहो रेडियो चन्न परदेसी, कुछ ही पलों के लैके हाजिर होना सफ़र जिंदगी दा। बिल्कुल जी, कहिंदे ने मंजिल बहुत ही दूर नहीं, मंजिल बहुत सारी नेड़े हो सकती है जेकर तुहाडे अंदर जज्बा होवे जां फिर हौसला होवे। उसे जज्बे दे नाल आपां वी अज गल्लां बातां करांगे सफ़र जिंदगी दा, पंजाब तो ले लद्दाख। ठंड भी शुरू हो चुकी है ते मैनूं लगदा जेकर किसी ने कंबल खेसी नाल रखनी है तां तुसीं अपने हुण ही नाल रख लो, क्योंकि सफ़र की शुरुआत दे विच फिर गड्डी नहीं रुकनी ते आपां अपने सफ़र वल नूं चल पैणा। तो नाल गल्लां बातां करते जावांगे, जिथे जी करिया उथे चाह का प्याला भी जरूर पीवांगे। पर इस वक्त जिहड़े सज्जन वेली साडे नाल सफ़र दे विच साथ दे रहे ने उन्हां दे नाम भी आपां चेते कर दिए जी। नाल जस्सी चहल मैडम मलेरकोटला की धरती तो स्वागत करते हैं, तो नाल ही सत श्री अकाल करते हैं सारे स्रोतियां नूं। भीम सैन जी, राज राणी अनिकेत समेत काटो पूरा परिवार सारयां नूं सत श्री अकाल कहिंदा जी। कुलजीत सिंह जी कनेडा की धरती तो सत श्री अकाल कहिंदे ने। छिंदा जी जगराऊं की धरती तो सत श्री अकाल कहिंदे ने। दलवीर सिंह जी संगरूर की धरती तो सत श्री अकाल कहिंदे ने। नरेंद्र बसी साहब भी साडे नाल जुड़े हुए ने, वो भी इन्हां बच्चों मैनूं लगदा आशीर्वाद देणगे ते नाल ही प्यार सत्कार नाल सारयां नूं सत श्री अकाल कहिंदे ने। रिशु कटारिया जी, शब्द कटारिया, पवन कटारिया उन्हां वल्लों भी सारयां नूं प्यार भरी सत श्री अकाल। हैप्पी जी फ्रूट वालियां वल्लों भी सत श्री अकाल। राम सिंह जी फुल्लों मिठी वल्लों भी प्यार भरी सत श्री अकाल। मनदीप सिंह जी जिहड़े खुद एक प्लेयर ने हॉकी दे बहुत वधिया, उन्हां वल्लों भी सारयां नूं प्यार भरी सत श्री अकाल कीती जा रही है जी। सुखपाल सिंह जी माण अक्कां वाली जिला मानसा की धरती तो सत श्री अकाल कहिंदे ने। नाल ही जगसीर सिंह जी चक बख्तू वाले पूरे परिवार समेत गुरदित सहोता, शगन सहोता, लखविंदर सहोता, दविंदर सहोता चक बख्तू वालियां ने वल्लों सारयां नूं प्यार भरी सत श्री अकाल। ते नाल ही साहिब सिंह ढिल्लों साहब वो भी सिरसा वाले उन्हां वल्लों भी सारयां नूं सत श्री अकाल। ते लो जी, अपने नाल भी रूबरू हो चुके ने, जुड़ चुके ने
दो ऐसे नौजवान जेड़े 25 तो 30 साल की उम्र के उस सब तो उच्ची शिखर चोटी के उत्ते जाके कोशिश की है तो किदां दा सफर रहा जा फिर किन्नियां औकड़ां उन्हां नूं चलनियां पईआं वो अपने नाल गल्लां बातां करनगे ते नाल नाल तुसीं भी कोई भी सवाल जवाब करना है तो तुसीं अपने अपने इन्हां प्यारे प्यारे जिन्हें भी नंबर ने सारिआं नूं फटाफट डायल करके जुड़ सकदे हो रेडियो चन्न परदेसी ते लो जी साडे नाल हाजर ने लखी जी जिहड़ी लखी तगड़ साहब ते भगवंत बाबा जी लखी जी तुहाडा रेडियो चन्न परदेसी दे विच स्वागत है जी ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਰੇਡੀਓ ਚੰਨ ਪਰਦੇਸੀ ਸੁਣਦੇ ਸਾਰੇ ਹੀ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਭ ਤੋਂ ਪਹਿਲਾਂ ਤਾਂ ਗੁਰਜੀਤ ਜੀ ਦਾ ਅਤੇ ਰੇਡੀਓ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਮੌਕਾ ਦਿੱਤਾ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਅਤੇ ਮੇਰਾ ਨਾਮ ਹੈ ਜੀ ਲਖਵੀਰ ਸਿੰਘ ਪੂਰਾ ਅਤੇ ਪਿਆਰ ਨਾਲ ਲੱਖੀ ਤੱਗੜ ਕਹਿੰਦੇ ਸਾਰੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਮੇਰਾ ਛੋਟਾ ਜਿਹਾ ਪਿੰਡ ਹੈ ਮਹਿਮਾ ਸਰਜਾ ਅਤੇ ਬਤੌਰ ਮੈਂ ਅਧਿਆਪਕ ਦਾ ਪ੍ਰੋਫੈਸ਼ਨ ਹੈ ਜੀ ਮੇਰਾ ਮੈਂ ਟੀਚਰ ਹੈਗਾ ਆਈਐਸ ਟ੍ਰੇਨਰ ਹੈਗਾ ਮੈਂ ਬ੍ਰਿਜ ਇੰਸਟੀਚਿਊਟ ਬਠਿੰਡਾ ਦੇ ਵਿੱਚ ਭਗਵੰਤ ਬਾਬਾ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ ਬਾਈ ਜੀ ਤੁਹਾਡਾ ਵੀ ਰੇਡੀਓ ਚੰਨ ਪਰਦੇਸੀ ਦੇ ਵਿੱਚ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਗੁਰਜੀਤ ਜੀ ਨੂੰ ਤੇ ਦੂਜਾ ਤੁਹਾਨੂੰ ਸੁਣਨ ਵਾਲੇ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਮੇਰਾ ਪਿੰਡ ਹੈ ਜੀ ਅਬਲੂ ਨਾਮ ਮੇਰਾ ਭਗਵੰਤ ਹੈ ਜੀ ਭਗਵੰਤ ਬਾਬਾ ਕਹਿ ਦਿੰਦੇ ਆ ਮੈਨੂੰ ਬਾਬਾ ਵੀ ਕਹਿ ਦਿੰਦੇ ਗੱਲਾਂ ਅਤੇ ਬਤੌਰ ਮੈਂ ਅਬਲੂ ਪਿੰਡ ਤੋਂ ਬਿਲੋਂਗ ਕਰਦਾ ਬਤੌਰ ਮੇਰਾ ਇਹ ਕੰਮ ਹੈਗਾ ਗਾ ਲੈਬੋਰਟਰੀ ਦਾ ਕੰਮ ਕਰਦਾ ਜੀ ਮੈਂ ਲੈਬ ਹੈ ਮੇਰੀ ਉਹ ਮਹਿਮਾ ਸਰਜਾ ਪਿੰਡ ਦੇ ਵਿੱਚ ਲੱਖੀ ਤੱਗੜ ਬਾਈ ਦੇ ਪਿੰਡ ਦੇ ਵਿੱਚ ਹੀ ਇੱਕ ਅਤੇ ਇੱਕ ਬਠਿੰਡਾ ਦੇ ਵਿੱਚ ਹਸਪਤਾਲ ਦੇ ਵਿੱਚ ਅਤੇ ਉਹ ਕੰਮ ਕਰਦਾ ਮੈਂ ਅਤੇ ਸਧਾਰਨ ਪੇਂਡੂ ਪਰਿਵਾਰ ਤੋਂ ਹੀ ਆਪਾਂ ਅਤੇ ਦੋ ਅਸੀਂ ਭੈਣ ਭਾਈ ਹੈਗੇ ਅਤੇ ਬਾਕੀ ਬਸ ਸਧਾਰਨ ਜਿਹਾ ਪੇਂਡੂ ਪਰਿਵਾਰ ਆਪਣਾ ਕੋਈ ਵਾਹਲਾ ਹੋ ਨਹੀਂ ਹੈ ਵਾਹ ਜੀ ਵਾਹ ਕਹਿੰਦੇ ਸਧਾਰਨ ਨਹੀਂ ਹੈਗਾ ਸਾਰੇ ਇਹ ਜਜ਼ਬੇ ਵਾਲਾ ਪਰਿਵਾਰ ਹੈ ਕਿਉਂਕਿ ਜਦੋਂ ਵੀ ਪਰਿਵਾਰ ਦੀ ਹੱਲਾਸ਼ੇਰੀ ਮਿਲਦੀ ਹੈ ਫਿਰ ਹੀ ਜਿਹੜੇ ਛੋਟੇ ਛੋਟੇ ਉਮਰ ਦੇ ਵਿੱਚ ਤੁਸੀਂ ਵੱਡੀਆਂ ਪਲੰਘਾਂ ਪ੍ਰਾਪਤ ਕਰ ਸਕੇ ਹੋ ਅਤੇ ਨਾਲ ਹੀ ਜੇਕਰ ਆਪਣਾ ਲਖਵੀਰ ਜੀ ਤੁਹਾਡੇ ਤੋਂ ਗੱਲਬਾਤ ਸ਼ੁਰੂ ਕਰੀਏ ਇਸ ਸਫ਼ਰ ਨੂੰ ਸ਼ੁਰੂ ਕਦੋਂ ਕੀਤਾ ਜਾਂ ਫਿਰ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲਬਾਤ ਆਈ ਵੀ ਆਪਾਂ ਇਸ ਸਫ਼ਰ ਵੱਲ ਨੂੰ ਚੱਲੀਏ ਗੁਰਜੀਤ ਜੀ ਇਸ ਤੱਕ ਸਫ਼ਰ ਦਾ ਸਵਾਲ ਹੈ ਜੀ ਅਸੀਂ ਇਹ ਸਫ਼ਰ ਸ਼ੁਰੂ ਕੀਤਾ ਸੀਗਾ 1 ਸਤੰਬਰ ਨੂੰ ਅਤੇ ਅਸੀਂ ਲਗਭਗ ਇਹ ਸਫ਼ਰ 18 ਕੁ ਦਿਨ ਕੀਤਾ ਹੈਗਾ ਅਤੇ ਜੇ ਗੱਲ ਕਰੀਏ ਕਿ ਦਿਮਾਗ 'ਚ ਕਿਵੇਂ ਆਇਆ ਤਾਂ ਇਹ ਪਿਛਲੇ 1 ਸਾਲ ਤੋਂ ਸਾਡੇ ਦਿਮਾਗ ਦੇ ਵਿੱਚ ਹੀ ਸੀਗਾ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਰਮਨ ਅਬਲੂ ਜੀ ਉਹ ਪਹਿਲਾਂ 6-7 ਸਾਲ ਪਹਿਲਾਂ ਆਪਣੇ ਦੋਸਤਾਂ ਨਾਲ ਇਹ ਸਫ਼ਰ ਨੂੰ ਕਰਕੇ ਆਏ ਸੀਗੇ ਅਤੇ ਫਿਰ ਹੁਣੇ ਹੁਣੇ ਪਿਛਲੇ ਸਾਲ ਘੁੱਦਾ ਬਾਈ ਅਤੇ ਦੇਵ ਬਾਈ ਕਰਕੇ ਆਏ ਆ ਉਹਨਾਂ ਨੇ ਥੋੜ੍ਹੀ ਜ਼ਿਆਦਾ ਚਿਣਕ ਲਾ ਤੀ ਇਸ ਚੀਜ਼ ਦੀ ਅਤੇ ਫਿਰ ਅਸੀਂ 2-3 ਵਾਰੀ ਪਲੈਨ ਬਣਿਆ ਵੀ ਸਾਡਾ ਪਰ ਉਹ ਬਣਦਾ ਢਹਿੰਦਾ ਅਤੇ ਆਖਿਰਕਾਰ ਫਿਰ 1 ਸਤੰਬਰ ਨੂੰ ਮੈਂ ਅਤੇ ਭਗਵੰਤ ਬਾਈ ਨੇ ਬਠਿੰਡੇ ਸ਼ਹਿਰ ਤੋਂ ਚਾਲੇ ਪਾਤੇ ਸੀਗੇ ਫਿਰ ਲੇਹ ਲਦਾਖ ਵੱਲ ਨੂੰ ਅੱਛਾ ਭਗਵੰਤ ਜੀ ਫਿਰ ਲੈਬੋਰਟਰੀ ਵਾਲੇ ਕੰਮ ਨੂੰ ਛੱਡ ਕੇ ਸਾਈਕਲ ਦੇ ਵਿੱਚ ਜਿਹੜੀਆਂ ਹੈ ਨਾ ਉਸ ਵਕਤ ਟੈਸਟਿੰਗ ਸ਼ੁਰੂ ਕੀਤੀ ਉਹ ਫਿਰ ਕਿੱਦਾਂ ਤਾਂ ਤੁਸੀਂ ਦਿਮਾਗ ਦੇ ਵਿੱਚ ਲਿਆਂਦਾ ਵੀ ਇਸ ਸਫ਼ਰ ਦੇ ਵਿੱਚ ਆਪਾਂ ਸਾਈਕਲ ਦੇ ਉੱਤੇ ਹੀ ਜਾਣਾ ਹੈ ਉਹ ਸਫ਼ਰ ਤਾਂ ਐਂ ਸੀਗਾ ਜੀ ਜਿਵੇਂ ਹੁਣ ਪਿੰਡ ਦੇ ਵਿੱਚ ਹੌਲੀ ਹੌਲੀ ਸਾਈਕਲ ਚਲਾਉਂਦੇ ਹੁੰਦੇ ਸੀ ਸਵੇਰੇ ਸਵੇਰੇ ਅਸੀਂ ਪਹਿਲਾਂ ਤੜਕੇ ਸੁਬਾਹ ਸਾਈਕਲ ਚਲਾਉਂਦੇ ਫਿਰ ਹੌਲੀ ਹੌਲੀ ਜਿਵੇਂ ਬਾਈ ਲੱਖੀ ਨੇ ਦੱਸਿਆ ਗਾ ਮਾਸਟਰ ਅਮਨਪ੍ਰੀਤ ਜੀ ਨਾਲ ਮੇਰਾ ਮੇਲ ਹੋਇਆ ਕਿਉਂਕਿ ਉਹ ਵੀ ਸਾਡੇ ਪਿੰਡ ਦੇ ਹੀ ਨੇ ਅਬਲੂ ਤੋਂ ਪਿੰਡ ਅਬਲੂ ਪਿੰਡ ਤੋਂ ਹੀ ਨੇ ਉਹ ਕਾਫੀ ਸਮੇਂ ਤੋਂ ਸਾਈਕਲਿੰਗ ਕਰਦੇ ਆ ਅਤੇ ਉਹਨਾਂ ਨੇ ਵੀ ਕੁਛ ਲੇਹ ਲਦਾਖ ਦੇ ਸਫ਼ਰ ਕੀਤੇ ਕੁਛ ਹੋਰ ਕਾਫੀ ਸਫ਼ਰ ਕੀਤੇ ਕੁਛ ਤਾਂ ਉਹਨਾਂ ਨੂੰ ਦੇਖ ਕੇ ਪ੍ਰੇਰਨਾ ਮਿਲੀ ਦੇਖਿਆ ਉਹਨਾਂ ਦੀ ਵੀਡੀਓ ਦੇਖੀਆਂ ਉਹਨਾਂ ਦੀ ਸੰਗਤ 'ਚ ਰਹੇ ਪਤਾ ਲੱਗਿਆ ਵੀ ਐਂ ਸਾਈਕਲਿੰਗ ਕਰੀ ਜਾਂਦੀ ਵੀ ਇਸ ਤਰ੍ਹਾਂ ਵੀ ਘੁੰਮਿਆ ਜਾ ਸਕਦਾ ਫਿਰ ਹੌਲੀ ਹੌਲੀ ਜਿਵੇਂ ਮੈਨੂੰ ਥੋੜ੍ਹਾ ਜਿਹਾ ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ ਹੈ ਕਿਤਾਬ ਪੜ੍ਹਦੇ ਰਹੇ ਅਤੇ ਬਾਈ ਰਮਨਪ੍ਰੀਤ ਨੇ ਮੈਨੂੰ ਯਾਦ ਹੈ ਵੀ ਉਹਨਾਂ ਨੇ ਮੈਨੂੰ ਕਿਤਾਬ ਦਿੱਤੀ ਸੀਗੀ ਘੁਮੱਕੜ ਸ਼ਾਸਤਰ ਫਸਟ ਟਾਈਮ ਜਦੋਂ ਮੈਂ ਉਹ ਕਿਤਾਬ ਪੜ੍ਹੀ ਤਾਂ ਮੈਨੂੰ ਪਤਾ ਲੱਗਿਆ ਵੀ ਉਹਦੇ ਵਿੱਚ ਵੀ ਇਹ ਵੀ ਇਸ ਤਰ੍ਹਾਂ ਵੀ ਘੁੰਮਿਆ ਜਾ ਸਕਦਾ ਜਿਵੇਂ ਜਿਵੇਂ ਕਿਤਾਬ ਪੜ੍ਹਦੇ ਗਏ ਮਨ 'ਚ ਹੋਰ ਮਤਲਬ ਚੇਤਕ ਪੈਦਾ ਹੋਈ ਗਈ ਵੀ ਘੁੰਮਿਆ ਜਾਵੇ ਇਸ ਤਰ੍ਹਾਂ ਅਤੇ ਫਿਰ ਹੌਲੀ ਹੌਲੀ ਬਣਦਾ ਪ੍ਰੋਗਰਾਮ ਅਸੀਂ ਮੈਂ ਅਤੇ ਬਾਈ ਰਮਨ ਨੇ ਜਿਹੜਾ ਪਿੰਡਾਂ ਦੇ ਨੇੜੇ ਤੇੜੇ ਇੱਥੇ ਸਾਈਕਲਿੰਗ ਕੀਤੀ ਹੋਰ ਵੀ ਆਸੇ ਪਾਸੇ ਕਾਫੀ ਉਹਨਾਂ ਨਾਲ ਮੈਂ ਸਾਈਕਲਿੰਗ ਕੀਤੀ ਫਿਰ ਹੌਲੀ ਹੌਲੀ ਸਾਡਾ ਪਲੈਨ ਬਣਿਆ ਵੀ ਕਿਤੇ ਵੀ ਲੇਹ ਲਦਾਖ ਦਾ ਵੀ ਬਣਾਇਆ ਜਾਵੇ ਟੂਰ ਅਤੇ ਬਣਦਾ ਢਹਿੰਦਾ ਫਿਰ ਸਾਡਾ ਹੁਣ 1 ਸਤੰਬਰ ਨੂੰ ਅਸੀਂ ਇਸੇ 2022 ਦੇ ਵਿੱਚ ਅਤੇ ਪਲੈਨ ਬਣਾ ਲਿਆ ਸੀਗਾ ਫਿਰ ਅਸੀਂ ਮੈਂ ਅਤੇ ਲੱਖੀ ਬਾਈ ਦੋਨੋਂ ਅਸੀਂ ਫਿਰ ਬਠਿੰਡੇ ਤੋਂ ਸ਼ਾਮ ਨੂੰ ਟ੍ਰੇਨ ਚੜ੍ਹੇ ਸੀਗੇ ਇੱਥੋਂ 1 ਸਤੰਬਰ ਨੂੰ ਅਤੇ ਸਫ਼ਰ ਸ਼ੁਰੂ ਕੀਤਾ ਸੀਗਾ ਜੀ ਫਿਰ ਇਹ ਆਪਣਾ ਅੱਛਾ ਜੀ ਅੱਛਾ ਟ੍ਰੇਨ ਦੇ ਉੱਤੇ ਸਫ਼ਰ ਸ਼ੁਰੂ ਕੀਤਾ ਤੁਸੀਂ ਹਾਂਜੀ ਹਾਂਜੀ ਨਹੀਂ ਮਤਲਬ
ਇੱਥੋਂ ਬਸ ਪਹਿਲੇ ਦਿਨ ਅਸੀਂ ਟ੍ਰੇਨ ਤੇ ਚੜੇ ਸੀਗੇ ਜੰਮੂ ਨੂੰ ਗਏ ਸੀਗੇ ਅਸੀਂ ਇੱਥੇ ਜੰਮੂ ਤੋਂ ਸ਼ੁਰੂ ਕਰਤਾ ਸੀਗਾ ਅਸੀਂ ਮਤਲਬ ਜਾ ਕੇ ਜੀ। ਅੱਛਾ ਜੀ, ਵੈਸੇ ਮੈਂ ਸੋਚਿਆ ਕਿਤੇ ਤੁਰ ਤੱਕ ਟ੍ਰੇਨ ਤੇ ਹੀ ਨਾ ਚਲੇ ਗਏ ਹੁਣ। ਟ੍ਰੇਨ ਤੇ ਜਾਣ ਦਾ ਸਾਡਾ ਇਹ ਸੀਗਾ ਕਿ ਇੱਥੋਂ ਨਾ ਉਹਨਾਂ ਦਿਨਾਂ ਦੇ ਵਿੱਚ 1 ਸਤੰਬਰ ਜਦੋਂ ਜਿਹੜੇ ਮਹੀਨੇ ਅਸੀਂ ਸ਼ੁਰੂ ਕੀਤਾ ਉਹਨਾਂ ਦਿਨਾਂ 'ਚ ਆਪਣੇ ਇੱਥੇ ਗਰਮੀ ਜ਼ਿਆਦਾ ਸੀਗੀ। ਜਾਣ ਨੂੰ ਸਾਈਕਲ ਤੇ ਵੀ ਹੋ ਸਕਦਾ ਸੀ ਹਨਾ, ਕਿਉਂਕਿ ਫਿਰ ਗਰਮੀ ਦੇ ਵਿੱਚ ਤੁਸੀਂ ਇੰਨਾ ਲੰਬਾ ਸਫ਼ਰ ਨਹੀਂ ਕੱਢ ਸਕਦੇ। ਬਿਲਕੁਲ ਜੀ, ਵੈਸੇ ਗਰਮ ਸਰਦ ਤੋਂ ਬਚਣ ਵਾਸਤੇ ਤੁਸੀਂ ਉਸ ਧਰਤੀ ਤੋਂ ਜਾ ਕੇ ਸਫ਼ਰ ਸ਼ੁਰੂ ਕੀਤਾ। ਕਿਹਾ ਕਹਿੰਦੇ ਕੀ ਕਰਨਾ ਵੱਡੀਆਂ ਗੱਡੀਆਂ ਦਾ, ਕੀ ਕਰਨਾ ਵੱਡੀਆਂ ਗੱਡੀਆਂ ਦਾ, ਦੁਨੀਆਂ ਖੜ ਖੜ ਦੇਖਦੀ ਹੈ ਜਿੱਥੋਂ ਕੈਂਚੀ ਸਾਈਕਲ ਚਲਾ ਕੇ ਕੱਢੀ ਦਾ। ਜਦੋਂ ਕੈਂਚੀ ਵਾਲਾ ਸਾਈਕਲ ਚਲਾ ਕੇ ਤੁਸੀਂ ਕੱਢ ਲਿਆ ਨਾ ਜੰਮੂ ਦੀ ਧਰਤੀ ਤੋਂ, ਫਿਰ ਉਸ ਦੇ ਨਾਲ ਤੁਸੀਂ ਕੀ ਜ਼ਰੂਰੀ ਸਮਾਨ ਰੱਖਿਆ ਜਿਹੜਾ ਤੁਹਾਨੂੰ ਰਾਹ ਦੇ ਵਿੱਚ ਜ਼ਰੂਰਤ ਪੈਂਦੀ ਹੈ, ਕਿਉਂਕਿ ਅਕਸਰ ਕਿਸੇ ਸਫ਼ਰ ਦੇ ਉੱਤੇ ਜਾਣ ਵਾਸਤੇ ਕੁਛ ਜ਼ਰੂਰਤਾਂ ਸਾਡੇ ਨਾਲ ਚੱਲਦੀਆਂ ਨੇ ਜੀ। ਤਾਂ ਸਮਾਨ ਦੇ ਵਿੱਚ ਜਿਵੇਂ ਅਸੀਂ ਸਭ ਤੋਂ ਪਹਿਲਾਂ ਤਾਂ ਖਾਣ ਪੀਣ ਦੀ ਜੇ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਛੋਟਾ ਜਿਹਾ ਚੁੱਲ੍ਹਾ ਸੀਗਾ, 600 ਰੁਪਏ ਦਾ ਐਮਾਜ਼ੋਨ ਤੋਂ ਮਿਲ ਜਾਂਦਾ ਹੈਗਾ, ਤੇ ਉਹਦੇ ਨਾਲ ਬੁਟੇਨ ਗੈਸ ਦਾ ਇੱਕ ਸਿਲੰਡਰ ਲੱਗ ਜਾਂਦਾ ਹੈਗਾ। 2 ਸਿਲੰਡਰ ਤੇ ਇੱਕ ਚੁੱਲ੍ਹਾ, ਜਿਵੇਂ ਅੱਗ ਜ਼ਰੂਰੀ ਹੈ ਤੇ ਇੱਕ ਛੋਟਾ ਜਿਹਾ ਪੈਨ, ਚਾਹ ਪੱਤੀ, ਖੰਡ ਘਰੋਂ ਚੱਕ ਲਈ ਤੇ ਮੈਗੀ ਲੈ ਗਏ ਨਾਲ ਅਸੀਂ। ਸਾਡੇ ਕੋਲੇ ਪੋਹਾ ਵੀ ਸੀਗਾ, ਓਟਸ ਵੀ ਸੀਗੇ ਸਾਡੇ ਕੋਲੇ, ਤੇ ਪੰਜੀਰੀ ਬਣਾ ਕੇ ਲੈ ਕੇ ਗਏ ਸੀ ਘਰੋਂ ਅਸੀਂ 3-4 ਕਿਲੋ, ਤੇ ਖਾਣ ਵਾਸਤੇ ਮੈਂ ਕਾਟ ਹੁੰਦੀ ਹੈ ਛੋਲੇ ਇਹ ਲੈ ਕੇ ਗਏ, ਕਿਉਂਕਿ ਫਿਰ ਤੁਹਾਨੂੰ ਹਰ ਰੋਜ਼ ਨਵੀਂ, ਉਹ ਅਸਲ ਦੇ ਵਿੱਚ ਗੁਰਜੀਤ ਜੀ ਉੱਧਰ ਇੱਕ ਇਹ ਵੀ ਚੱਕਰ ਹੈ, ਉੱਧਰ ਮਹਿੰਗਾਈ ਜ਼ਿਆਦਾ ਹੈਗੀ ਹਾਂਜੀ, ਤੇ ਤੁਹਾਡੇ ਕੋਲੇ ਸਮਾਨ ਆਪਦੇ ਕੋਲ ਹੈਗਾ ਤੁਸੀਂ ਉਸ ਖਰਚੇ ਤੋਂ ਵੀ ਬਚ ਦਿਓਗੇ। ਤੇ ਹੋਰ ਸਮਾਨ ਦੇ ਵਿੱਚ ਦਵਾਈਆਂ, ਸਿਰ ਦੁਖਦੀ ਦੀ, ਬੁਖਾਰ ਦੀ, ਛੋਟੀ ਮੋਟੀ ਕੋਈ ਹੀਣ ਸਕੀਮ ਹੋ ਜਾਵੇ ਤੁਹਾਨੂੰ ਦਵਾਈ ਬੂਟੀ ਚਾਹੀਦੀ ਆ ਉਹ ਨਾਲ ਸੀ ਸਾਡੇ ਕੋਲੇ, ਤੇ ਸਾਈਕਲ ਦਾ ਸਮਾਨ ਵੀ ਲੈ ਕੇ ਗਏ ਸੀ ਨਾਲ ਅਸੀਂ, ਕਿਉਂਕਿ ਇੰਨੀ ਦੂਰੋਂ ਤੁਹਾਨੂੰ ਇਹਨਾਂ ਸਾਈਕਲਾਂ ਦਾ ਸਮਾਨ ਨਹੀਂ ਮਿਲਦਾ ਜਿਹੜੇ ਸਾਈਕਲ ਸਾਡੇ ਕੋਲੇ ਸੀਗੇ, MTB ਸਾਈਕਲ ਸੀ। ਠੀਕ ਹੈ ਜੀ। ਤੇ 2-2 ਟਾਇਰ ਸੀ ਸਾਡੇ ਕੋਲੇ, 2-2 ਟਿਊਬ ਸੀਗੀਆਂ, ਇੱਕ ਐਡਜਸਟ ਹੋਣ ਵਾਲੀ ਚਾਬੀ, ਪਲਾਸ, ਪੀਚਕਸ, ਐਲਕੀ ਸੈੱਟ। ਅੱਛਾ ਜੀ। ਤੇ ਬਾਕੀ ਕੱਪੜਿਆਂ ਦੇ ਵਿੱਚ ਅਸੀਂ ਗਰਮ ਕੱਪੜੇ ਬਾਹਲੇ ਨਹੀਂ ਚੱਕਣ ਦੀ ਲੋੜ ਪੈਂਦੀ, ਕਿਉਂਕਿ ਸਾਈਕਲ ਤੇ ਤੁਹਾਨੂੰ ਗਰਮੀ ਆਈ ਜਾਂਦੀ ਰਹਿੰਦੀ ਹੈਗੀ, ਜਦੋਂ ਖੜਦੇ ਹੋ ਤਾਂ ਮਾੜੀ ਜਿਹੀ ਠੰਡ ਲੱਗਦੀ ਹੈ ਤੇ ਫਿਰ ਤੁਰ ਪੈਣਾ ਹੈਗਾ, ਪਰ ਉਹਦੇ ਵਿੱਚ ਜਿਵੇਂ 2 ਲੋਅਰ, 3 ਟੀ ਸ਼ਰਟਾਂ ਤੇ ਇੱਕ ਇੱਕ ਉੱਪਰ ਦੀ ਪਾਉਣ ਨੂੰ ਕੋਟ ਦੇ ਕੇ ਅਸੀਂ ਵਿੰਡ ਚੀਟਰ ਲੈ ਕੇ ਗਏ ਸੀਗੇ, 500-600 ਰੁਪਏ ਦਾ ਆਇਆ, ਉਹ ਪੋਲੀਥੀਨ ਜੇ ਮੰਗਵਾਉਂਦਾ ਨਾ ਤਾਂ ਤੁਹਾਨੂੰ ਉਹਦੇ 'ਚ ਠੰਡ ਲੱਗਦੀ ਹੈ ਅਤੇ ਉੱਪਰੋਂ ਪਾਣੀ ਤੋਂ ਵੀ ਬਚਾ ਦਿੰਦਾ ਹੈਗਾ। ਬਿਲਕੁਲ ਜੀ, ਇਸ ਸਵਾਲ ਦਾ ਪੁੱਛਣ ਦਾ ਇਹੀ ਕਾਰਨ ਸੀ ਕਿਉਂਕਿ ਜਿੰਨੇ ਵੀ ਇਸ ਵਕਤ ਸਰੋਤੇ ਸੁਣ ਰਹੇ ਨੇ, ਜੇਕਰ ਉਹ ਸਫ਼ਰ ਸਾਈਕਲ ਦੇ ਉੱਤੇ ਸ਼ੁਰੂ ਕਰਨਾ ਹੋਵੇ ਜਾਂ ਕਿਸੇ ਵੀ ਹੋਰ ਸਾਧਨ ਦੇ ਉੱਤੇ ਜਾਂ ਬਾਈਕ ਦੇ ਉੱਤੇ, ਤਾਂ ਇਹ ਜ਼ਰੂਰਤ ਦੀਆਂ ਚੀਜ਼ਾਂ ਸਭ ਤੋਂ ਪਹਿਲਾਂ ਆਪਣੇ ਨਾਲ ਰੱਖਣੀਆਂ ਪੈਂਦੀਆਂ ਨੇ। ਅਤੇ ਵੈਸੇ ਕੁਲਜੀਤ ਸਿੰਘ ਜੀ ਕੈਨੇਡਾ ਦੀ ਧਰਤੀ ਤੋਂ ਤੁਹਾਡੇ ਇਸ ਜਜ਼ਬੇ ਨੂੰ ਸਲਾਮ ਕਰਦੇ ਨੇ, ਕਹਿੰਦੇ ਨੇ ਬਠਿੰਡਾ ਦੀ ਧਰਤੀ ਤੋਂ ਤੁਸੀਂ ਲੇਹ ਲਦਾਖ ਤੱਕ ਗਏ ਤਾਂ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਮੇਰਾ ਪਿੰਡ ਵੀ ਗੋਨਿਆਣਾ ਮੰਡੀ ਹੈ। ਬਿਲਕੁਲ ਜੀ, ਉਹਨਾਂ ਨੇ ਕੁਛ 17 ਵੀ ਲਿਖ ਕੇ ਭੇਜੀਆਂ ਨੇ, ਕਹਿੰਦੇ ਨੇ ਜ਼ਿੰਦਗੀ ਸਾਈਕਲ ਵਾਂਗ ਹੈ, ਆਪਣਾ ਸੰਤੁਲਨ ਬਣਾਈ ਰੱਖਣ ਲਈ ਤੁਹਾਡਾ ਚੱਲਦੇ ਰਹਿਣਾ ਬਹੁਤ ਜ਼ਰੂਰੀ ਹੈ, ਅਤੇ ਇਸ ਤੁਹਾਡੇ ਲੰਬੇ ਸਫ਼ਰ ਨੂੰ ਸਲਾਮ ਕਰਦੇ ਹਾਂ। ਤੇ ਭਗਵੰਤ ਜੀ, ਫਿਰ ਜੇਕਰ ਆਪਾਂ ਗੱਲ ਕਰੀਏ ਹੈ ਨਾ, ਸਾਈਕਲ ਤਾਂ ਸ਼ੁਰੂ ਹੋ ਗਿਆ, ਯਾਤਰਾ ਵੀ ਚੱਲ ਪਈ, ਅਤੇ ਫਿਰ ਪਹਿਲੇ ਦਿਨ ਪੱਟ ਕਿੰਨੇ ਕੁ ਦੁਖਣ ਲੱਗ ਜਾਂਦੇ ਨੇ ਜਾਂ ਫਿਰ ਕਿੰਨਾ ਕੁ ਸਫ਼ਰ ਤੁਸੀਂ ਪਹਿਲੇ ਦਿਨ ਸਾਈਕਲ ਦੇ ਉੱਤੇ ਕੱਢ ਲੈਂਦੇ ਹੋ? ਦੁਖਣ ਦਾ ਪੱਟ ਦੁਖਣ ਦਾ ਇਹ ਹੈ ਜੀ, ਜਿਵੇਂ ਹੁਣ ਮੈਂ ਇੱਥੇ ਪਹਿਲਾਂ ਚਲਾਉਂਦਾ ਰਹਿੰਦਾ ਸੀ, ਕੋਈ ਮੈਨੂੰ ਮਤਲਬ ਬੜਾ ਮਹਿਸੂਸ ਨਹੀਂ ਹੋਇਆ, ਕਿਉਂਕਿ ਜਦੋਂ ਅਸੀਂ ਪਹਿਲੇ ਦਿਨ ਸਫ਼ਰ ਸ਼ੁਰੂ ਕਰੇ ਸੀ, ਪਹਿਲੇ ਚਾਅ ਜਿਹਾ ਹੁੰਦਾ ਤੁਹਾਨੂੰ ਮਨ ਦੇ ਵਿੱਚ ਯਾਰ ਵੀ ਕੁਛ ਨਹੀਂ ਹੁੰਦਾ, ਚਾਅ ਦੇ ਅਸੀਂ ਵਿੱਚ ਤੁਰੇ ਗਏ, ਮਤਲਬ ਸਾਨੂੰ ਕੋਈ ਬਾਹਲਾ ਮਹਿਸੂਸ ਨਹੀਂ ਹੋਇਆ, ਕਿਉਂਕਿ ਸਾਈਕਲਿੰਗ ਕਾਫ਼ੀ ਇੱਧਰ ਆਪਾਂ ਪੰਜਾਬ ਦੇ ਵਿੱਚ ਵੀ ਕਰਦੇ ਰਹਿੰਦੇ ਹਾਂ। ਹਾਂ, ਇਹ ਜ਼ਰੂਰ ਹੁੰਦਾ ਵੀ ਆਪਾਂ ਮਤਲਬ ਜਦੋਂ ਚੜ੍ਹਾਈਆਂ ਵੱਲ ਜਾਂਦੇ ਹਾਂ ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਆਉਂਦੀ ਹੈ, ਪਰ ਇੰਨੀ ਜ਼ਿਆਦਾ ਮੁਸ਼ਕਲ ਨਹੀਂ ਆਈ ਵੀ ਆਪਾਂ ਨੂੰ ਕਹਿ ਦਈਏ ਵੀ ਜਾਣ ਸਾਰ ਆਪਾਂ ਨੂੰ ਲੱਗੇ ਵੀ ਹਾਂ ਬਹੁਤ ਜ਼ਿਆਦਾ ਲੱਤਾਂ ਦੁਖਦੀਆਂ ਵੀ ਜਾਂ ਦੂਸਰੇ ਦਿਨ ਸਾਈਕਲ ਨਹੀਂ ਚੱਲਦਾ, ਉਹ ਇਸ ਤਰ੍ਹਾਂ ਬਾਕੀ ਵੀ ਆਪਾਂ ਜਦੋਂ ਸਵੇਰੇ ਸ਼ੁਰੂ ਕਰਦੇ ਸੀ, ਸਵੇਰੇ ਅਸੀਂ ਜਲਦੀ ਸ਼ੁਰੂ ਕਰ ਲਿਆ ਸੀਗਾ, ਅਸੀਂ ਜਿੰਨਾ ਸਫ਼ਰ ਕਰਿਆ ਸਵੇਰੇ ਜਲਦੀ ਸ਼ੁਰੂ ਕਰ ਲੈਂਦੇ, ਸ਼ੁਰੂ ਕਰਕੇ ਅਸੀਂ 5-5:30 ਤਕਰੀਬਨ ਪਹਾੜੀ ਇਲਾਕਾ ਜਿਹੜਾ ਉੱਧਰ ਸ਼ਾਮ ਹੋ ਹੀ ਜਾਂਦੀ ਇਸ ਦਿਨ ਟਾਈਮ ਨਾਲ ਹੀ, ਕਿਉਂਕਿ ਸੂਰਜ ਜਲਦੀ ਛਿਪ ਜਾਂਦਾ ਉੱਧਰ, ਤੇ ਅਸੀਂ ਮਤਲਬ ਜ਼ਿਆਦਾ ਹਨੇਰੇ 'ਚ ਸਾਈਕਲ ਚਲਾਉਣ ਦੀ ਕੋਸ਼ਿਸ਼ ਨਹੀਂ ਕਰਦੇ ਸੀ, ਸਰੀਰ ਨੂੰ ਉਸ ਤਰੀਕੇ ਨਾਲ ਰੈਸਟ ਦੇ ਦਿੰਦੇ ਸੀਗੇ ਪਹਿਲਾਂ, ਮਤਲਬ ਜੋ 5-5:30 ਨੂੰ ਅਸੀਂ ਆਪਦਾ ਟਿਕਾਣਾ ਕਰ ਲੈਂਦੇ ਸੀ, ਰੈਸਟ ਮਿਲ ਜਾਂਦੀ ਸੀ, ਅਤੇ ਖਾਣ ਪੀਣ ਨੂੰ ਜਿਹੜਾ ਸਾਡੇ ਕੋਲ ਸੀਗਾ ਸਮਾਨ ਆਪਦਾ ਉਹ ਬਣਾ ਕੇ ਜਾਂ ਜਿੱਥੇ ਵੀ ਸਾਨੂੰ ਕੋਈ ਰੋਟੀ ਪਾਣੀ ਦਾ ਮਿਲਦਾ ਢਾਬਾ ਜਾਂ ਕੁਛ ਹੋਰ, ਉੱਥੇ ਅਸੀਂ ਆਪਦਾ ਖਾ ਪੀ ਕੇ ਆਪਦਾ ਟਿਕਾਣਾ ਕਰ ਲੈਂਦੇ ਸੀ, ਮਤਲਬ ਰੈਸਟ ਮਿਲ ਜਾਂਦੀ ਸੀ, ਅਤੇ ਦੂਸਰੇ ਦਿਨ ਅਸੀਂ ਮਤਲਬ ਰੈਡੀ ਹੋ ਜਾਂਦੇ ਸੀ, ਕੋਈ ਜ਼ਿਆਦਾ ਸਾਨੂੰ ਦਿੱਕਤ ਆਈ ਨਹੀਂ ਇਸ ਚੀਜ਼।
ਬਿਲਕੁਲ ਜੀ। ਵੈਸੇ ਨਾ ਗੱਲਬਾਤ ਹੈ ਪਰਮਿੰਦਰ ਖਹਿਰਾ ਜੀ ਕੈਨੇਡਾ ਦੀ ਧਰਤੀ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਨੇ ਸਾਰੇ ਸਰੋਤਿਆਂ ਨੂੰ, ਅਤੇ ਨਾਲ ਹੀ ਤੁਹਾਡੇ ਕਹਿੰਦੇ ਨੇ ਇਹਨਾਂ ਮੁੰਡਿਆਂ ਦੇ ਐਡਵੈਂਚਰ ਨੂੰ ਸਲਾਮ ਕਰਦੇ ਨੇ। ਅਤੇ ਖਹਿਰਾ ਸਾਹਿਬ ਵੀ ਕੁਛ ਸਤਰਾਂ ਲਿਖ ਰਹੇ ਨੇ, ਕਹਿੰਦੇ ਨੇ ਕੋਠੇ 'ਤੇ ਇੱਟ ਮਾਈ ਆ, ਕੋਠੇ 'ਤੇ ਇੱਟ ਮਾਈ ਆ, ਪੈਟਰੋਲ ਦੇ ਰੇਟ ਵੱਧ ਗਏ, ਹੁਣ ਸਾਈਕਲ ਚੁੱਕ ਮਾਈ ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਖਹਿਰਾ ਸਾਹਿਬ ਦੀ ਗੱਲ ਕਰੀਏ, ਬਹੁਤ ਜ਼ਿਆਦਾ ਫਿੱਟ ਨੇ ਅਤੇ ਹਰ ਵਕਤ ਜਜ਼ਬੇ ਨੂੰ ਸਲਾਮ ਕਰਦੇ ਨੇ, ਜਿਹੜੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਵੱਖਰਾ ਕਰਦੇ ਨੇ, ਅਤੇ ਤੁਹਾਡੇ ਇਸ ਜਜ਼ਬੇ ਨੂੰ ਵੀ ਖਹਿਰਾ ਸਾਹਿਬ ਸਲਾਮ ਕਰਦੇ ਨੇ। ਅਤੇ ਜੇਕਰ ਆਪਾਂ ਅਗਲੀ ਗੱਲ ਕਰੀਏ ਨਾ ਜੀ, ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਚਾਹੇ ਉਹ ਤੁਸੀਂ ਸਾਈਕਲ ਦੇ ਉੱਤੇ ਕਰ ਲਓ ਜਾਂ ਕੋਈ ਹੋਰ ਕੋਈ ਸ਼ੌਂਕ ਪਗਾ ਲਓ, ਸਫ਼ਰ ਕਰਦੇ ਵਕਤ ਕਿਤੇ ਨਾ ਕਿਤੇ ਔਕੜਾਂ ਜ਼ਰੂਰ ਆਉਂਦੀਆਂ ਨੇ, ਪਰ ਪੰਜਾਬੀਆਂ ਦੀ ਕਹਿੰਦੇ ਖੁਰਾਕ ਵੀ ਬਹੁਤ ਹੁੰਦੀ ਹੈ, ਫਿਰ ਕਿਤੇ ਨਾ ਕਿਤੇ ਭੁੱਖ ਵੀ ਬਹੁਤ ਲੱਗ ਜਾਂਦੀ ਹੈ, ਅਤੇ ਫਿਰ ਜਿਹੜੀ ਆ ਮੈਗੀ ਮੂਗੀ ਨਾ ਉੱਥੇ ਕੰਮ ਨਹੀਂ ਕਰਦੀ, ਜਾਂ ਫਿਰ ਰੋਟੀ ਦੀ ਭੁੱਖ ਜਿਹੜੀ ਆ ਉਹ ਤਮੰਨਾ ਮਸ਼ਾ ਪੂਰੀ ਕਰਦੀ ਹੈ। ਅਤੇ ਤੁਹਾਨੂੰ ਉੱਥੇ ਖਾਣ ਵਾਸਤੇ ਕਿੰਨਾ ਕਿੰਨਾ ਕੁ ਤਸ਼ੱਦਦ ਕਰਨਾ ਪਿਆ, ਜਾਂ ਫਿਰ ਖੁਰਾਕ ਦੇ ਵਿੱਚ ਕੀ ਕੁਛ ਤੁਹਾਨੂੰ ਵੱਖਰਾ ਮਿਲਦਾ ਸੀਗਾ? ਇਹ ਗੱਲ ਦਾ ਜਵਾਬ ਦੱਸ ਭਗਵਾਨ, ਤਾਂ ਤੂੰ ਦੇ ਚੱਲ, ਇਹਦਾ ਕਰ ਦੇ ਇੱਕ ਵਾਰੀ ਜਵਾਬ। ਤੁਸੀਂ ਖੁਰਾਕ ਦੇ ਵਿੱਚ ਆਏ ਹੈ ਜੀ, ਜਦੋਂ ਮੰਨ ਕੇ ਚੱਲੋ ਵੀ ਸਾਨੂੰ ਬਾਈ ਰਮਨ ਦੀ ਸੰਗਤ ਜਿੰਨਾ ਮੈਂ ਰਿਹਾ, ਜਿੰਨਾ ਮੈਨੂੰ ਸਿੱਖਣ ਨੂੰ ਮਿਲਿਆ ਸੀ ਸਫ਼ਰ ਬਾਰੇ, ਉਹਨਾਂ ਨੇ ਤਕਰੀਬਨ ਸਾਨੂੰ ਸਮਝਾਇਆ ਹੀ ਸੀਗਾ ਵੀ ਉੱਧਰ ਆਹ ਆਹ ਚੀਜ਼ਾਂ ਵੀ ਇਸ ਤਰੀਕੇ ਨਾਲ ਮਿਲ ਜਾਂਦੀਆਂ ਖਾਣ ਨੂੰ, ਕਿਹੜੀਆਂ ਚੀਜ਼ਾਂ ਮਿਲ ਜਾਂਦੀਆਂ। ਬਾਕੀ ਮਤਲਬ ਜਿਵੇਂ ਹੁਣ ਉੱਧਰ ਕਹਿੰਦੇ ਸੀ ਰੋਟੀ ਦਾ ਥੋੜਾ ਜਿਹਾ ਘੱਟ ਹੁੰਦਾ ਸਿਸਟਮ, ਕਿਉਂਕਿ ਰੋਟੀ ਜ਼ਿਆਦਾ ਉੱਧਰ ਮੈਦੇ ਵਾਲੀ ਮਿਲਦੀ ਹੈ ਜੀ। ਅੱਛਾ ਜੀ। ਤੇ ਜੇ ਪਹਿਲੀ ਗੱਲ ਤਾਂ ਮਿਲਦੀ ਬਹੁਤ ਘੱਟ ਆ, ਤੁਹਾਨੂੰ ਥੋੜ੍ਹੀ ਦੂਰੀ ਦੂਰੀ 'ਤੇ ਜਾ ਕੇ ਮਿਲੂਗੀ, ਕਿਉਂਕਿ ਵਸੋਂ ਬਹੁਤ ਘੱਟ ਹੁੰਦੀ, ਜਦੋਂ ਆਪਾਂ ਇੱਧਰੋਂ ਟੱਪ ਜਾਂਦੇ ਹਾਂ ਸੋਨ ਮਾਰਗ ਕਸ਼ਮੀਰ, ਉਦੋਂ ਅੱਗੇ ਥੋੜ੍ਹੀ ਵਸੋਂ ਘੱਟ ਜਾਂਦੀ ਹੈਗੀ। ਅੱਛਾ ਜੀ। ਅਤੇ ਤੁਹਾਨੂੰ ਆਪਾਂ ਦੂਰੀ 'ਤੇ ਜਾ ਜਾ ਕੇ ਥੋੜ੍ਹਾ ਜਿਹਾ ਮਤਲਬ 40 ਕਿਲੋਮੀਟਰ ਹੋ ਗਿਆ 30 ਕਿਲੋਮੀਟਰ ਹੋ ਗਿਆ ਉੱਥੋਂ ਇੱਥੋਂ ਚੱਲ ਕੇ, ਉਦੋਂ ਬਾਅਦ ਅੱਗੇ ਜਾ ਕੇ ਫਿਰ ਆਪਾਂ ਨੂੰ ਰੋਟੀ ਵਾਲਾ ਕੋਈ ਢਾਬਾ ਜਾਂ ਕੋਈ ਦੁਕਾਨ ਮਿਲਦੀ ਛੋਟੀ ਮੋਟੀ ਉੱਧਰਲੇ ਪਾਸੇ। ਅੱਛਾ ਜੀ। ਅਤੇ ਉੱਥੇ ਜਾ ਕੇ ਆਪਾਂ ਨੂੰ ਮਤਲਬ ਵੀ ਮੈਦੇ ਦੀ ਰੋਟੀ ਜ਼ਿਆਦਾ ਮਿਲਦੀ, ਕਿਉਂਕਿ ਆਟਾ ਊਟਾ ਉੱਧਰ ਜ਼ਿਆਦਾ ਮਿਲਦਾ ਨਹੀਂ ਗਾ ਆਪਣੇ ਨਾਲੋਂ, ਕਿਉਂਕਿ ਆਪਣੇ ਤਾਂ ਕਣਕ ਵਗੈਰਾ ਦੀ ਪੈਦਾਵਾਰ ਜ਼ਿਆਦਾ ਹੁੰਦੀ, ਉੱਧਰ ਉਹਨਾਂ ਨੂੰ ਲਿਜਾਣਾ ਕਰਨਾ ਤਾਂ ਘੱਟ ਰੱਖਦੇ ਆ ਇਹ ਸਿਸਟਮ ਉੱਧਰ। ਤੇ ਅਸੀਂ ਸਵੇਰੇ ਚੱਲਣ ਵੇਲੇ ਜੀ ਅਸੀਂ ਜ਼ਿਆਦਾਤਰ ਤਾਂ ਇਹੀ ਕਰਦੇ ਸੀ ਵੀ ਅਸੀਂ ਚਾਹ ਵਗੈਰਾ ਪੀ ਲੈਂਦੇ ਸੀਗੇ ਸਵੇਰੇ ਕਰਕੇ, ਕਿਉਂਕਿ ਸਾਡੇ ਕੋਲ ਗੈਸ ਸੀਗਾ ਛੋਟਾ ਜਿਹਾ ਆਪਦਾ ਲੈ ਕੇ ਗਏ ਸੀ, ਅਤੇ ਨਾਲ ਅਸੀਂ ਪੰਜੀਰੀ, ਬਾਈ ਲੱਖੂ ਨੇ ਜਿਵੇਂ ਦੱਸਿਆ ਪੰਜੀਰੀ ਅਸੀਂ ਨਾਲ ਲੈ ਕੇ ਗਏ ਸੀਗੇ, ਅਤੇ ਚਾਹ ਨਾ ਅਸੀਂ ਖਾ ਕੇ ਕਿਹੜਾ ਸਵੇਰੇ ਉਹ ਤੁਰ ਪੈਂਦੇ ਸੀ, ਫਿਰ ਜਦੋਂ ਸਾਨੂੰ ਅੱਗੇ ਢਾਬਾ ਜਾਂ ਕੋਈ ਦੁਕਾਨ ਵਗੈਰਾ ਮਿਲਦੀ ਰੋਟੀ ਵਾਲੀ ਤਾਂ ਉੱਥੇ ਅਸੀਂ ਬਣਾ ਲੈਂਦੇ ਸੀ, ਜੇ ਸਾਨੂੰ ਨਾ ਵੀ ਮਿਲਦਾ ਤਾਂ ਅੱਗੇ ਜਾ ਕੇ ਅਸੀਂ ਮੈਗੀ ਦਾ ਪ੍ਰਬੰਧ ਕਰ ਲੈਂਦੇ ਸੀ, ਆਪਦਾ ਬਣਾ ਲੈਂਦੇ ਸੀ ਸਾਡੇ ਕੋਲ ਸੀਗਾ ਸਮਾਨ, ਅਤੇ ਰੋਟੀਆਂ ਵੀ। ਹਾਂਜੀ ਹਾਂਜੀ ਬਿਲਕੁਲ ਜੀ। ਵੈਸੇ ਨਾ ਮੈਗੀ ਮੈਨੂੰ ਲੱਗਦਾ ਜਿਹੜੀ ਉਹ ਐਡ ਆਉਂਦੀ ਸੀ 2 ਮਿੰਟ ਮੈਂ ਤਿਆਰ, ਹੈ ਨਾ, ਬਸ ਫਟਾਫਟ ਫਿਰ ਉਹ ਮੈਗੀ ਕਹਿੰਦੇ ਨੇ ਉਹ ਭੁੱਲਿਆ, ਫਟਾਫਟ ਯਾਰ ਮੈਗੀ ਬਣਾ ਲਾ, ਭੁੱਖ ਬਹੁਤ ਲੱਗੀ ਆ, ਇਸ ਵਕਤ ਤਾਂ ਪੰਜੀਰੀ ਬੇਬੇ ਨੇ ਭੇਜ ਦਿੱਤੀ ਸੀ, ਇਹ ਨਾ ਖਤਮ ਕਰ ਲਈ ਆਪਾਂ ਕਿਤੇ। ਹਾਂਜੀ ਹਾਂਜੀ ਅਤੇ ਫਿਰ ਰਸਤੇ ਦੇ ਵਿੱਚ ਇਹ ਜਦੋਂ ਸਫ਼ਰ ਕਰਦੇ ਹੋ ਜੀ, ਕਿਤੇ ਨਾ ਕਿਤੇ ਬਾਰਿਸ਼ ਵੀ ਹੋ ਜਾਂਦੀ ਹੈ ਜਾਂ ਫਿਰ ਰਾਤ ਪੈ ਜਾਂਦੀ, ਰਾਤ ਦਾ ਸਫ਼ਰ ਕਿੰਨਾ ਕੁ ਕਰਦੇ ਸੀ, ਜਾਂ ਫਿਰ ਰਾਤ ਨੂੰ ਅਚਾਨਕ ਕਿਤੇ ਨਾ ਕਿਤੇ ਨਾ ਪਹੁੰਚਿਆ ਜਾਂਦਾ, ਮੰਨ ਲਓ ਇੱਕ ਤੁਸੀਂ ਸੋਚਦੇ ਸੀਗੇ ਵੀ ਅਸੀਂ ਇੱਥੋਂ ਚੱਲ ਕੇ 50 ਕਿਲੋਮੀਟਰ 'ਤੇ ਉਸ ਪਿੰਡ ਦੇ ਵਿੱਚ ਰੁਕਾਂਗੇ ਜਾਂ ਉਸ ਧਰਮਸ਼ਾਲਾ ਦੇ ਵਿੱਚ ਰੁਕਾਂਗੇ, ਉੱਥੇ ਜਾਂਦੇ ਵਕਤ ਕਿਤੇ ਨਾ ਕਿਤੇ ਬਾਰਿਸ਼ ਹੋ ਜਾਂਦੀ ਅਤੇ ਪਹੁੰਚਿਆ ਨਾ ਜਾਂਦਾ, ਫਿਰ ਰਾਤ ਦਾ ਸਫ਼ਰ ਰਸਤੇ ਦੇ ਵਿੱਚ ਕਿਵੇਂ ਤੈਅ ਕਰਦੇ? ਰਾਤ ਨੂੰ ਤਾਂ ਮੇਰੇ ਖਿਆਲ ਅਸੀਂ ਸਫ਼ਰ ਕਦੇ ਕੀਤੇ ਨਹੀਂ, ਇੱਕ ਦਿਨ ਹੀ ਹੋਈ ਸਾਨੂੰ, ਲੇਟ ਹੋ ਗਿਆ ਸੀ, ਤਾਂ ਆਪਾਂ ਪਹਿਲਾਂ ਬਾਰਿਸ਼ ਤੋਂ ਸ਼ੁਰੂ ਕਰਦੇ ਹਾਂ। ਬਾਰਿਸ਼ ਦਾ ਇੱਦਾਂ ਸੀਗਾ ਕਿ ਬਾਰਿਸ਼ ਉੱਧਰ ਪੈਂਦੀ ਰਹਿੰਦੀ ਹੈ, ਹੁੰਦੀ ਰਹਿੰਦੀ ਹੈ, ਕਿਣਮਿਣ ਹੁੰਦੀ ਰਹਿਣੀ ਹੈ, ਤਾਂ ਅਸੀਂ ਕੱਪੜੇ ਸਾਡੇ ਕੋਲ ਉਹੋ ਜਿਹੇ ਸੀਗੇ, ਜਿਹੜਾ ਸਮਾਨ ਸੀ ਸਾਡੇ ਕੋਲ ਉਹ ਪਹਿਲਾਂ 'ਚ ਉਹ ਪੋਲੀਥੀਨ ਦਾ ਕਵਰ ਕੀਤਾ ਵਾ ਸੀ ਵੀ ਮੀਂਹ ਦੀ ਕੋਈ ਟੈਨਸ਼ਨ ਨਹੀਂ ਸੀ ਵਾਲੀ, ਉੱਪਰ ਵਿੰਡ ਚੀਟਰ ਪਾਇਆ ਹੋਇਆ ਹੁੰਦਾ ਸੀਗਾ ਅਤੇ ਉਹ ਸਿਰ ਤੱਕ ਆ ਜਾਂਦਾ ਗਾ, ਤਾਂ ਤੁਸੀਂ ਸਾਈਕਲ ਚੱਲ ਜਾਂਦਾ ਸੀਗਾ। ਅਤੇ ਰਹਿਣ ਦਾ ਹੀ ਜੇ ਗੱਲ ਕਰੀਏ ਤਾਂ ਸਾਡੇ ਕੋਲ ਟੈਂਟ ਸੀਗਾ ਅਤੇ ਸਲੀਪਿੰਗ ਬੈਗ ਵੀ ਸੀਗੇ, ਮੈਂ ਦੱਸਣਾ ਭੁੱਲ ਗਿਆ ਪਹਿਲੀ ਗੱਲ, ਮਾਫ਼ੀ ਹੈ ਨਾ, ਮੈਂ ਪਹਿਲਾਂ ਦੱਸਣਾ ਸੀ ਉਦੋਂ ਸਮਾਨ ਦੇ ਨਾਲ ਟੈਂਟ ਅਤੇ ਤੁਹਾਡੇ ਕੋਲ ਸਲੀਪਿੰਗ ਬੈਗ ਵੀ ਹੋਣਾ ਚਾਹੀਦਾ, ਸਾਡੇ ਕੋਲ ਸੀਗੇ ਹੈ ਨਾ। ਅਤੇ ਰਹਿਣ ਦਾ ਅਸੀਂ ਕਰ ਲੈਂਦੇ ਸੀ ਵੀ ਸਲੀਪਿੰਗ ਬੈਗ ਦੇ ਵਿੱਚ ਪੈ ਜਾਓ, ਟੈਂਟ ਲਾ ਕੇ ਜਿੱਥੇ ਮਰਜ਼ੀ ਸੌਂ ਜਾਓ, ਬਸੋਂ ਵਧੀਆ ਉੱਥੇ, ਠੀਕ ਬਸੋਂ ਹੈਗੀ ਹੈ, ਠੀਕ ਜਿੱਥੇ ਹੈਗੀ ਹੈ ਵਧੀਆ ਅਤੇ ਸੇਫ ਹੈ ਜਗ੍ਹਾ, ਉੱਥੇ ਤੁਸੀਂ ਟੈਂਟ ਲਾ ਕੇ ਸੌਂ ਸਕਦੇ ਹੋ, ਇੱਡੀ ਟੈਂਸ਼ਨ ਵਾਲੀ ਗੱਲ ਨਹੀਂ ਗੀ। ਅੱਛਾ ਜੀ। ਮੀਂਹ ਦੇ ਵਿੱਚ? ਹਾਂਜੀ ਮੀਂਹ ਦੇ ਵਿੱਚ। ਮੀਂਹ ਦੇ ਵਿੱਚ ਇੱਕ ਵਾਰ ਸਾਡੇ ਨਾਲ ਹੋਈ ਸੀਗੀ, ਅਸੀਂ ਜਜ਼ੀਲਾ ਪਾਸ ਕਰ ਰਹੇ ਸੀ, ਪਹਿਲਾ ਪਾਸ ਸੀ ਜਿੱਦੇ ਸਾਡਾ, ਅਤੇ ਉਸ ਦਿਨ ਸਾਨੂੰ ਬਹੁਤ ਬਾਰਿਸ਼ ਟੱਕ ਰਹੀ, ਅਸੀਂ ਸੋਨਮਾਰਗ ਤੋਂ ਬਸ ਨਿਕਲੇ ਸੀ, ਸਾਨੂੰ ਉਹਦੀ ਮੀਂਹ ਟੱਕਰ ਗਿਆ, ਅਤੇ ਸਾਨੂੰ ਬੰਦੇ ਨੇ ਕਹਿਤਾ ਵੀ ਸਾਨੂੰ ਅੱਜ ਸਾਰਾ ਦਿਨ ਮੀਂਹ ਮਿਲਣਾ ਹੈਗਾ, ਅਸੀਂ ਕਿਹਾ ਚਲੋ ਕੋਈ ਨਹੀਂ ਬਾਈ, ਅਸੀਂ ਹਿੱਲੇ ਅਤੇ ਬਸ ਜਜ਼ੀਲਾ ਦੀ ਜਮ੍ਹਾਂ ਪੈਰ 'ਚ ਆ ਕੇ ਬੈਠ ਗਏ ਸੀ, ਅਤੇ ਫਿਰ ਉੱਥੇ ਅਸੀਂ ਘੱਟੋ ਘੱਟ 1.5 ਘੰਟਾ ਸਾਈਕਲਾਂ ਥੱਲੇ ਬੈਠੇ ਰਹੇ, ਅਸੀਂ ਸਾਈਕਲ 2 ਜੋੜ ਕੇ ਨਾ ਉੱਤੇ ਤਰਪਾਲ ਪਾ ਲੈਂਦੀ, ਸਾਡੇ ਕੋਲ ਤਰਪਾਲ ਸੀਗੀ ਇੱਕ, ਠੀਕ ਹੈ ਜੀ, ਉਹਦੇ ਥੱਲੇ 1.5 ਘੰਟਾ ਬੈਠੇ ਰਹੇ, ਅਤੇ ਚਲੋ ਫਿਰ ਬਾਰਿਸ਼ ਰੁਕੀ ਅਤੇ ਫਿਰ ਅਸੀਂ ਹੰਬਲਾ ਮਾਰ ਕੇ ਅੱਗੇ ਪਹੁੰਚੇ, ਅਤੇ ਅਸੀਂ ਉੱਦਾਂ ਹੀ ਸਾਡੇ ਨਾਲ ਇੱਕ ਹੋਰ ਵਧੀਆ
ਤੇ ਫਿਰ ਉਸ ਰਾਤ ਅਸੀਂ ਪਹਿਲੀ ਵਾਰੀ ਅਸੀਂ ਏਦਾਂ ਅਣਜਾਣ ਥਾਂ ਤੇ ਅਣਜਾਣ ਬੰਦਿਆਂ ਕੋਲ ਰਾਤ ਕੱਟੀ। ਉੱਥੇ BRO ਦਾ ਕੈਂਪ ਸੀਗਾ, ਬਾਰਡਰ ਰੋਡ ਆਰਗੇਨਾਈਜੇਸ਼ਨ, ਜਿਹੜੀ ਉੱਧਰ ਸੜਕਾਂ ਬਣਾਉਣ ਦੀ ਕੰਪਨੀ ਹੈਗੀ। ਖਹਿਰਾ ਸਾਹਿਬ ਪੁੱਛ ਰਹੇ ਨੇ, ਕਹਿੰਦੇ ਨੇ ਇੱਕ ਤਾਂ ਇਹ ਦੱਸ ਦਿਓ ਜੀ ਵੀ ਰੋਜ਼ ਕਿੰਨਾ ਪੈਂਡਾ ਤੈਅ ਕਰਦੇ ਸੀਗੇ, ਅਤੇ ਦੂਸਰਾ ਲੋਕਲ ਜਿਹੜੇ ਲੋਕ ਸੀ ਉਹਨਾਂ ਦਾ ਵਿਹਾਰ ਕਿੱਦਾਂ ਦਾ ਸੀ, ਅਤੇ ਸੌਣ ਲੱਗਿਆ ਕੋਈ ਤਕਲੀਫ ਤਾਂ ਨਹੀਂ ਹੁੰਦੀ ਮਹਿਸੂਸ ਹੁੰਦੀ ਸੀ ਫਰਸ਼ ਜਾਂ ਸਲੀਪਿੰਗ ਬੈਗ ਦੇ ਵਿੱਚ? ਮੈਂ ਇਸੇ ਵਿਹਾਰ ਦੀ ਗੱਲ ਹੀ ਆਪਾਂ ਇਹਦੇ ਵਿੱਚ ਕਰਾਂਗੇ ਨਾ। ਤਾਂ ਅਸੀਂ ਜਦੋਂ ਉੱਥੇ ਪਾਰ ਕੀਤਾ ਦਰਾ ਤੇ ਨਾ ਹਨੇਰਾ ਕਾਫੀ ਹੋ ਗਿਆ, ਤੇ ਮੈਂ ਭਗਵੰਤ ਨੂੰ ਕਿਹਾ, ਮੈਂ ਕਿਹਾ ਭਗਵੰਤ ਸਾਹਮਣੇ BRO ਦਾ ਕੈਂਪ ਆ, ਮੈਂ ਕਿਹਾ ਵੀਰ ਬਣ ਕੇ ਪੁੱਛ ਗਿਆ ਉਹਨਾਂ ਤੋਂ ਹਨਾ ਵੀ ਆਪਾਂ ਇੱਥੇ ਰਹਿ ਸਕਦੇ ਹਾਂਗੇ, ਤੇ ਇਹ ਚਲੋ ਚਲਿਆ ਗਿਆ ਤੇ ਮੈਨੂੰ ਫੋਨ ਮਾਰਤਾ, ਮੈਨੂੰ ਕਹਿੰਦਾ ਬਾਈ ਆ ਜਾਓ ਆਪਾਂ ਗੱਲ ਕਰ ਲੈਂਦੇ ਹਾਂ। ਤੇ ਜਦੋਂ ਮੈਂ ਗਿਆ ਮਤਲਬ ਉਹ ਬੰਦੇ ਪੰਜਾਬੀ ਬੰਦਿਆਂ ਦੀ ਇੰਨੀ ਕਦਰ ਕਰਦੇ ਗੁਰਜੀਤ ਜੀ, ਉਹਨੇ ਬੰਦਿਆਂ ਨੇ ਮੇਰੇ ਪਰਮਾ ਬੰਨਿਆ ਦੇਖ ਕੇ ਨਾ, ਉਹਨਾਂ ਨੇ ਲੱਗੇ ਵੀ ਸਰਦਾਰ ਬੰਦਾ ਆਈ ਜਾਂਦਾ ਹੈਗਾ। ਉਹ ਬੰਦੇ ਨੇ ਸਾਨੂੰ ਕੁਛ ਵੀ ਨਹੀਂ ਪੁੱਛਿਆ, ਸਰਦਾਰ ਜੀ ਸਾਈਕਲ ਇੱਥੇ ਲਾ ਦਿਓ, ਤੁਸੀਂ ਸਾਡੇ ਕੋਲ ਹੀ ਰਹੋਗੇ ਰਾਤ ਨੂੰ ਅੱਜ। ਤੇ ਉਹ ਬੰਦੇ ਇੰਨੇ ਵਧੀਆ ਜੀ, ਦੇਖੋ ਬੰਦਾ ਆਪਦਾ ਵਿਚਾਰਾ ਰਾਤ ਨੂੰ ਸਾਡਾ ਫਰਸ਼ ਤੇ ਸੁੱਤਾ ਹੋ, ਤੇ ਉਹਨੇ ਸਾਨੂੰ ਆਪ ਬੈੱਡ ਦਿੱਤਾ ਸੋਣਾ, ਤੇ ਕਹਿੰਦਾ ਬਈ ਤੁਸੀਂ ਮੇਰੇ ਬੈੱਡ ਤੇ ਸੌਂ ਜਾਓ। ਇੰਨਾ ਵਧੀਆ ਵਿਹਾਰ ਕਰਦੇ ਉਹ ਲੋਕ, ਮਤਲਬ ਜਿੱਦਾਂ ਮੀਡੀਆ 'ਚ ਦਿਖਾਇਆ ਜਾਂਦਾ, ਚਲੋ ਇਹ ਚੰਗਾ ਮਾੜਾ ਸਾਰੀ ਥਾਂ 'ਤੇ ਹੁੰਦਾ ਹੈਗਾ, ਪਰ ਸਾਨੂੰ ਤੱਕ ਸਾਨੂੰ ਇੰਨੇ ਸਫ਼ਰ 'ਚ ਕਦੇ ਨਹੀਂ ਐਂ ਲੱਗਿਆ ਕਿ ਅਸੀਂ ਉੱਪਰੀ ਥਾਂ 'ਤੇ ਫਿਰਦੇ ਹਾਂ, ਘਰੋਂ ਇੰਨਾ 1000-1100 ਕਿਲੋਮੀਟਰ ਦੂਰ ਫਿਰਦੇ ਹਾਂ, ਮਤਲਬ ਸਾਡਾ ਸਫ਼ਰ ਮਤਲਬ ਮਹਾਰਾਜ ਨੇ ਆਪ ਅੱਗੇ ਹੋ ਕੇ ਸਾਡਾ ਸਾਰਾ ਕੁਛ ਸੰਵਾਰਿਆ ਉੱਥੇ। ਇਹ ਸੌਣ ਦੀ ਗੱਲ ਨਹੀਂ, ਤੁਹਾਨੂੰ ਪਹਿਲੇ ਦਿਨ ਲੱਗਦਾ ਥੋੜ੍ਹਾ ਜਿਹਾ ਉੱਪਰਾ ਜਿਹਾ, ਪਰ ਥੱਲੇ ਮੈਟ ਵਿਛਾਇਆ ਹੁੰਦਾ ਜੀ, ਤੁਹਾਨੂੰ ਇੱਦਾਂ ਬੜਾ ਫੀਲ ਨਹੀਂ ਹੁੰਦਾ। ਬਾਕੀ ਸਲੀਪਿੰਗ ਬੈਗ ਵੀ ਕਾਫੀ ਫਲੱਫੀ ਹੁੰਦਾ ਹੈਗਾ, ਤਾਂ ਤੁਹਾਨੂੰ ਫੀਲ ਵੀ ਨਹੀਂ ਹੁੰਦਾ। ਬਾਕੀ ਸਾਰੇ ਦਿਨ 'ਚ ਸਫ਼ਰ ਦੇ ਭੰਨੇ ਤੁਹਾਨੂੰ ਨੀਂਦ ਛੇਤੀ ਆ ਜਾਂਦੀ ਹੈ। ਡਿਸਟੈਂਸ ਦੀ ਗੱਲ ਕਰੀਏ ਤਾਂ ਅਸੀਂ ਇੱਕ ਦਿਨ ਦੇ ਵਿੱਚ ਲਗਭਗ ਅਸੀਂ 60 ਕਿਲੋਮੀਟਰ, ਜੇ ਡਾਊਨ ਜ਼ਿਆਦਾ ਪੈ ਜਾਂਦਾ ਸੀ ਫਿਰ ਖਿੱਚ ਕੇ 70 ਕਿਲੋਮੀਟਰ ਵੀ ਹੋ ਜਾਂਦਾ ਸੀਗਾ। 60-70 ਦਾ ਪਿੰਡ ਹੀ ਰੱਖਿਆ ਸੀ, ਇੰਨਾ ਕਰਦੇ ਨਹੀਂ ਸੀ ਬਾਹਲਾ, ਬਸ ਬਾਹਲਾ ਨਾਲ ਸਰੀਰ ਨਾਲ ਧੱਕਾ ਹੋ ਜਾਂਦਾ ਫਿਰ ਤਾਂ। ਉਹ ਧੱਕਾ ਵੀ ਹੋ ਜਾਂਦਾ, ਤੇ ਫਿਰ ਗਾਹਾਂ ਜਾ ਕੇ ਇਹ ਵੀ ਹੁੰਦਾ ਵੀ ਆਪਾਂ ਖਾਣ ਵਾਸਤੇ ਖਾਣਾ ਵੀ ਤਿਆਰ ਕਰਨਾ ਜਾਂ ਫਿਰ ਹੋਰ ਕੰਮ ਵਗੈਰਾ ਵੀ ਕਰਨੇ ਆ। ਅੱਛਾ ਭਗਵੰਤ ਜੀ, ਵੈਸੇ ਲਖਵੀਰ ਜੀ ਹਰ ਇੱਕ ਗੱਲ 'ਤੇ ਮੈਨੂੰ ਲੱਗਦਾ ਤੁਹਾਨੂੰ ਕਹਿ ਦਿੰਦੇ ਸੀਗੇ ਵੀ ਆ ਭਗਵੰਤ ਅੱਗੇ ਕੀ ਕਰਨਾ, ਅਤੇ ਭਗਵੰਤ ਨੇ ਫਿਰ ਲਖਵੀਰ ਨੂੰ ਐਂ ਨਹੀਂ ਕਿਹਾ ਵੀ ਭਰਾਵਾ ਆ ਰਾਤ ਨੂੰ ਸਾਹਮਣੇ ਮੈਨੂੰ ਸ਼ੇਰ ਜਾਂ ਕੋਈ ਹੋਰ ਜਾਨਵਰ ਦਾ ਮੇਲ ਮਿਲਾਪ ਹੁੰਦਾ ਲੱਗਦਾ, ਉਸ ਵਕਤ ਡਰ ਨਹੀਂ ਲੱਗਦਾ ਸੀ? ਡਰ ਡਰਦਾ ਤਾਂ ਐਂ ਆ ਜਦੋਂ ਅਸੀਂ ਪਹਿਲੇ ਦਿਨ ਉਹੀ ਬਾਈ ਨੇ ਜਿਵੇਂ ਦੱਸਿਆ ਗਿਆ ਵੀ ਜਦੋਂ ਅਸੀਂ ਜਜ਼ੀਲਾ ਪਾਸ ਗਏ, ਸੋਨਮਾਰਗ ਤੋਂ ਚੱਲੇ ਜਜ਼ੀਲਾ ਪਾਸ ਤੋਂ ਉੱਤਰ ਕੇ ਅਸੀਂ ਜਿੱਦਾਂ ਪਹਿਲੇ ਦਿਨ ਸੋਨਮਾਰਗ ਜਾ ਕੇ ਗਰਾਊਂਡ ਦੇ ਵਿੱਚ ਟੈਂਟ ਲਾਇਆ, ਉੱਥੇ ਜਾ ਕੇ ਸਾਨੂੰ ਪਹਿਲਾਂ ਸਾਨੂੰ ਪਿੱਛੇ ਟੈਂਟ ਲਾਉਣ ਲੱਗੇ ਸੀ ਥੋੜ੍ਹਾ ਜਿਹਾ, ਉੱਥੇ ਫੌਜ ਦਾ ਕੈਂਟ ਆਪਣੀ ਛਾਉਣੀ ਆਉਂਦੀ, ਛੋਟਾ ਜਿਹਾ ਕੈਂਟ ਜਿਹਾ ਬਣਿਆ ਹੋਇਆ ਗਾ, ਅਤੇ ਅਸੀਂ ਉਹਨਾਂ ਦੇ ਸਾਹਮਣੇ ਥੋੜ੍ਹਾ ਜਿਹਾ ਟੈਂਟ ਲਾ ਲਿਆ, ਅਤੇ ਉਹ ਸਾਨੂੰ ਕਹਿੰਦੇ ਜੀ ਵੀ ਇੱਥੇ ਭਾਲੂ ਵਗੈਰਾ ਆ ਜਾਂਦੇ ਰਾਤ ਨੂੰ, ਮਤਲਬ ਖਾਣਾ ਖੂਣਾ ਖਾਣ ਆਉਂਦਾ। ਉੱਥੇ ਮੱਕੀ ਦਾ ਬੀਜਿਆ ਹੋਇਆ ਸੀਗਾ ਕਿਆਰਾ, ਬਹੁਤ ਵੱਡਾ ਸਾਰਾ, ਜਿੱਥੇ ਅਸੀਂ ਟੈਂਟ ਲਾਇਆ ਸੀਗਾ ਜੀ ਸਾਹਮਣੇ, ਅਤੇ ਉਹ ਕਹਿੰਦੇ ਵੀ ਇੱਥੇ ਰਾਤ ਨੂੰ ਖਾਣ ਖੂਣ ਆ ਜਾਂਦਾ ਹੈਗਾ, ਅਤੇ ਅਸੀਂ ਕਿਰਾਂ ਤਾਂ ਲਾ ਲਿਆ। ਫਿਰ ਜਦੋਂ ਸਾਨੂੰ ਫੌਜੀਆਂ ਨੇ 2-3 ਵਾਰੀ ਆਖਿਆ, ਕਹਿੰਦੇ ਵੀ ਚੱਲ ਇੱਥੋਂ ਚੱਕ ਲਓ ਤੁਸੀਂ ਥੋੜ੍ਹਾ ਜਿਹਾ ਅੱਗੇ ਲਾ ਲਓ, ਉੱਥੋਂ ਹੀ ਚੱਕ ਕੇ ਥੋੜ੍ਹਾ ਜਿਹਾ ਅੱਗੇ ਲੈ ਗਏ ਸੀ। ਫਿਰ ਉੱਥੋਂ ਬਾਅਦ 'ਚ ਅਸੀਂ ਦੂਸਰੇ ਦਿਨ ਜਦੋਂ ਸੋਨਮਾਰਗ ਆ ਕੇ ਲਾਇਆ ਗਾ, ਉੱਥੇ ਵੀ ਸਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਸੀਗਾ ਵੀ ਕੋਈ ਉਹੋ ਜਿਹਾ ਚੱਕਰ ਨਾ ਹੋਵੇ। ਅਤੇ ਅਸੀਂ ਜਦੋਂ ਪਹਿਲੇ ਦਿਨ ਟੈਂਟ ਲਾਇਆ, ਕਿਉਂਕਿ ਆਪਾਂ ਟੈਂਟ ਲਾਉਣ ਦੇ ਜ਼ਿਆਦਾ ਆਦੀ ਨਹੀਂ ਹੁੰਦੇ, ਅਤੇ ਆਪਾਂ ਜ਼ਿਆਦਾਤਰ ਰੂਮ ਰਾਮ 'ਚ ਹੀ ਰਹੇ ਹਾਂ, ਜਿੰਨੇ ਵੀ ਟੂਰਾਂ 'ਤੇ ਗਏ ਹਾਂ ਆਪਾਂ ਰੂਮ ਲੈ ਲੈਂਦੇ ਹੁੰਦੇ ਹਾਂ। ਅਸੀਂ ਪਹਿਲੀ ਵਾਰ ਜਦੋਂ ਟੈਂਟ ਲਾਇਆ ਸਾਨੂੰ ਉਦੋਂ ਕਿਹੜਾ ਮਹਿਸੂਸ ਹੋਇਆ ਜੀ ਵੀ ਕੋਈ ਵਾਰੀ ਕੋਈ ਜਾਨਵਰ ਜਾਂ ਕੁਛ ਇਹੋ ਜਿਹਾ, ਪਰ ਇਹੋ ਜਿਹੀ ਕੋਈ ਉਹ ਨਹੀਂ ਹੈਗੀ, ਲੋਕ ਵੀ ਬਹੁਤ ਹੈਲਪਫੁੱਲ ਹੈ। ਅਸੀਂ ਜਦੋਂ ਟੈਂਟ ਲਾਇਆ ਉੱਥੇ, ਅਤੇ ਅਸੀਂ ਟੈਂਟ ਲਾ ਕੇ ਜਦੋਂ ਪਏ ਅੰਦਰ, ਅਤੇ ਉਹ ਜਿਹੜੇ ਉਹਨਾਂ ਦੇ ਘੁੰਮਣ ਵਾਲੇ ਹੁੰਦੇ ਹੈਗੇ ਰੱਖੀਆਂ ਉਹਨਾਂ ਨੇ, ਉਹ ਮਤਲਬ ਘੋੜੇ ਖੱਚਰਾਂ ਹੀ ਜਿਹਨਾਂ 'ਤੇ ਉਹ ਘੁੰਮਾਉਂਦੇ ਹੁੰਦੇ ਸਮਾਨ ਲੱਭ ਕੇ ਆਪਦਾ, ਹਾਂਜੀ, ਉਹ ਕਿਤੇ ਰਾਤ ਨੂੰ ਸਾਡੇ ਸਿਰਾਣੇ ਆ ਗਈਆਂ, ਅਤੇ ਉਹ ਜਦੋਂ ਖੜਕਾ ਖੁੜਕਾ ਜਿਹਾ ਕਰੀ ਗਿਆ, ਕਿਤੇ ਨਾ ਕਿਤੇ ਸਾਡੇ ਮਨ 'ਚ ਰਿਹਾ ਸਾਨੂੰ ਨੀਂਦ ਨਹੀਂ ਆਈ ਕਿਹਨਾਂ ਦਾ 12-1 ਵਜੇ ਤੱਕ ਵੀ ਕੀ ਇਹਨਾਂ ਦੇ ਵਿੱਚ ਸੀਗਾ ਵੀ ਕਾਹਤੋਂ ਐਂ ਕਰੀ ਜਾਂਦੇ ਆ ਇਹ। ਅਤੇ ਜਦੋਂ ਬਾਹਰ ਅਸੀਂ ਦੇਖਿਆ ਅਤੇ ਬਾਹਰਲੇ ਪਾਸੇ ਤੋਂ ਅਸੀਂ ਝਾੜੀ ਮਾਰੀ ਅਤੇ ਟੈਂਟ 2-3 ਹੋਰ ਵੀ ਲੱਗੇ ਪਏ ਸੀ, ਅਤੇ ਫਿਰ ਦੀਆਂ ਉਹ ਖੱਚਰਾਂ ਸੀਗੀਆਂ। ਫਿਰ ਉਸ ਤੋਂ ਬਾਅਦ ਅਸੀਂ ਹੌਸਲੇ ਨਾਲ ਸੌਂ ਗਏ, ਉਸ ਤੋਂ ਬਾਅਦ ਸਾਨੂੰ ਨੀਂਦ ਆ ਗਈ, ਅਤੇ ਨਾ ਹੀ ਅਸੀਂ ਫਿਰ ਦੂਸਰੇ ਦਿਨ ਸਾਨੂੰ ਕੋਈ ਮਤਲਬ ਉਹ ਜਿਹਾ ਡਰ ਡੁਰ ਨਹੀਂ ਰਿਹਾ ਜਿਹੜੇ ਹਿਸਾਬ ਨਾਲ ਪਹਿਲੇ ਦਿਨ ਡਰੇ। ਹੌਲੀ ਹੌਲੀ ਸਾਡੀ ਝੱਕ ਖੁੱਲ੍ਹ ਗਈ, ਅਤੇ ਫਿਰ ਅਸੀਂ ਟੈਂਟ ਲਾ ਲੈਂਦੇ ਸੀ ਅੱਗੇ ਜਾ ਕੇ, ਜਾਂ ਜਿਵੇਂ ਵੀ ਸਾਡਾ ਰਹਿਣ ਦਾ ਬਣਦਾ ਸੀ ਅਸੀਂ ਉਵੇਂ ਸਿਸਟਮ ਕਰ ਲੈਂਦੇ ਸੀ। ਮਤਲਬ ਉਹ ਝਿੜਕ ਸੀ ਜਿਹੜੀ ਜਾਂ ਉਹ ਡਰ ਸੀ ਉਹ ਉਦੋਂ ਨਿਕਲ ਗਿਆ ਇੱਕ ਵਾਰੀ ਬਸ, ਬਾਅਦ 'ਚ ਸਾਨੂੰ ਕੋਈ ਬਾਹਲਾ ਨਹੀਂ ਮਹਿਸੂਸ ਹੋਇਆ। ਬਿਲਕੁਲ ਜੀ, ਡਰ ਤਾਂ ਨਿਕਲ ਗਿਆ। ਅੱਛਾ ਲਖਵੀਰ ਜੀ, ਜਦੋਂ ਰਾਤ ਨੂੰ ਥੱਕ ਹਾਰ ਕੇ ਸੋ ਜਾਂਦੇ ਕਿਤੇ ਨਾ ਕਿਤੇ ਜਾ ਕੇ, ਅਤੇ ਫਿਰ ਸਵੇਰੇ ਉਸ ਟੈਂਟ ਦੇ ਵਿੱਚੋਂ ਨਿਕਲ ਕੇ ਜਦੋਂ ਉੱਥੋਂ ਦਾ ਮੌਸਮ ਵੈਦਰ ਦੇਖਦੇ ਜਾਂ ਫਿਰ ਉੱਥੋਂ ਦੀ ਰੂਹਾਨੀਅਤ ਦੇ ਦਰਸ਼ਨ ਹੁੰਦੇ, ਫਿਰ ਦਿਲ ਕਿੰਨਾ ਕੁ ਗਾਰਡਨ ਗਾਰਡਨ ਹੁੰਦਾ। ਗੁਰਜੀਤ ਜੀ, ਹੁਣ ਤੁਸੀਂ ਜਿਹੜਾ ਸਵਾਲ ਪੁੱਛਿਆ, ਤੁਸੀਂ ਮਤਲਬ ਜਿਵੇਂ ਸਵਾਲ ਪੁੱਛ ਰਹੇ ਸੀ ਨਾ, ਤੇ ਮੈਨੂੰ ਸਾਡਾ ਸੋਨਮਾਰਗ ਦਾ ਵਿਊ ਚੇਤੇ ਆ ਗਿਆ। ਜਦੋਂ ਸਵੇਰੇ ਉੱਠੇ ਨਾ, ਤੇ ਜਦੋਂ ਅਸੀਂ ਜਾ ਕੇ ਉੱਥੇ ਟੈਂਟ ਲਾਇਆ, ਤੇ ਉੱਥੇ ਬਹੁਤ ਲੋਕ ਸੀ। ਸ਼ਾਮ ਨੂੰ ਹੁੰਦੇ ਹੁੰਦੇ ਅਸੀਂ
ਤੇ ਚਿੜੀਆਂ ਦੀ ਚਹਿਕ, ਪੰਛੀ ਸਾਹਮਣੇ ਦਰਿਆ ਤੇ, ਦਰਿਆ ਦੇ ਕਲ ਕਲ ਦੀ ਪਾਣੀ ਦੀ ਆਵਾਜ਼ ਜਦੋਂ ਤੁਹਾਡੇ ਕੰਨਾਂ 'ਚ ਪੈਂਦੀ ਨਾ, ਮਤਲਬ ਉਹ ਨਜ਼ਾਰਾ ਦੇਖਿਆ ਹੀ ਬਣਦਾ ਸੀਗਾ ਜੀ। ਇੰਨਾ ਗਦ ਗਦ ਮਨ ਹੁੰਦਾ ਹੈਗਾ। ਅਸੀਂ ਮਤਲਬ ਉਹ ਕਿੰਨੇ ਹੀ ਦੇਰ ਉੱਤੇ ਦਰਿਆ ਦੇ ਕਿਨਾਰੇ ਬੈਠੇ ਰਹੇ, ਹਾਲਾਂਕਿ ਠੰਡ ਵੀ ਸੀ, ਅਸੀਂ ਉੱਥੇ ਬੈਠੇ ਰਹੇ, ਕਿੰਨੇ ਚਿਰ ਬੈਠੇ ਰਹੇ, ਪਾਣੀ ਦੀ ਆਵਾਜ਼ ਸੁਣੀ ਗਏ ਤੇ ਪੰਛੀਆਂ ਨੂੰ ਦੇਖੀ ਗਏ, ਅਸੀਂ ਗੱਲਾਂ ਜੀ ਕਰਨ ਲੱਗ ਗਏ। ਅਸੀਂ ਮਤਲਬ ਰਸਤੇ 'ਚ ਅਸੀਂ ਬਹੁਤ ਗੱਲਾਂ ਕਰਦੇ ਹਾਂ ਕਰਕੇ ਵੀ ਯਾਰ ਕੁਦਰਤ ਕਿੰਨੀ ਵਧੀਆ ਚੀਜ਼ ਹੈ। ਤੁਸੀਂ ਦੇਖੋ ਜਿੱਥੋਂ ਤੱਕ ਤੁਹਾਡਾ ਧਿਆਨ ਜਾਊਗਾ ਨਾ, ਤਾਂ ਤੱਕ ਪਹਾੜ ਹੀ ਪਹਾੜ ਹੈ। ਉਹ ਪਹਾੜ ਨਾ ਐਂ ਲੱਗਦਾ ਜਿਵੇਂ ਕਿਸੇ ਬਹੁਤ ਤਕੜੇ ਕਾਰੀਗਰ ਨੇ ਤਰਾਸ਼ੇ ਹੁੰਦੇ ਹੈਗੇ, ਹਾਲਾਂਕਿ ਪਾਣੀ ਨੇ ਤਰਾਸ਼ੇ ਹੋਏ ਹੈ। ਤੁਸੀਂ ਕੁਦਰਤ ਨੂੰ ਦੇਖ ਕੇ ਤੁਹਾਨੂੰ ਲੱਗਦਾ ਵੀ ਬਾਕੀ ਕੁਦਰਤ ਬੇਮਿਸਾਲ ਚੀਜ਼ ਹੈਗੀ, ਇਹਦਾ ਕੋਈ ਅੰਤ ਨਹੀਂ ਹੈਗਾ ਹੈਗਾ। ਉਹ ਦੇਖਣੇ, ਉਹ ਮਤਲਬ ਦੇਖੇ ਤੁਹਾਨੂੰ ਸਵਾਦ ਆਉਂਦੇ ਚੀਜ਼ਾਂ, ਉਹ ਮਤਲਬ ਏਦਾਂ ਸ਼ਬਦਾਂ 'ਚ ਬਿਆਨ ਹੋਣ ਵਾਲੀਆਂ ਚੀਜ਼ਾਂ ਹੈ ਨਹੀਂ ਹੈ ਜੀ ਉਹ। ਬਿਲਕੁਲ ਜੀ, ਵੈਸੇ ਸ਼ਬਦਾਂ ਦੇ ਵਿੱਚ ਬਿਆਨ ਹੋ ਵੀ ਨਹੀਂ ਸਕਦੇ, ਪਰ ਤੁਹਾਡੀਆਂ ਗੱਲਾਂ ਦੇ ਰਾਹੀਂ ਸਾਡੇ ਮੂਹਰੇ ਨਾ ਉਹ ਪਹਾੜਾਂ ਦੇ ਸੀਨ, ਉਹ ਰੂਹਾਨੀਅਤ ਜ਼ਰੂਰ ਆਈ ਜਾ ਰਹੀ ਹੈ। ਕਿਉਂਕਿ ਵੈਸੇ ਰਿਸ਼ੂ ਕਟਾਰੀਆ ਜੀ ਇਸ ਵਕਤ ਕਹਿੰਦੇ ਨੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜੀ, ਦੋਨੇ ਵੀਰ ਪਰਮਾਤਮਾ ਇਹਨਾਂ ਨੂੰ ਹਰ ਖੁਸ਼ੀ ਦੇਵੇ। ਅਤੇ ਉਹਨਾਂ ਨੇ ਵੀ ਕਹਿੰਦੇ ਨੇ, ਇੱਕ ਤਾਂ ਕਹਿੰਦੇ ਨੇ ਦਾਦੇ ਪੋਤੇ ਦੇ ਪਿਆਰ ਵਰਗਾ ਕੋਈ ਪਿਆਰ ਨਹੀਂ ਦੁਨੀਆਂ ਦੇ ਵਿੱਚ, ਦਾਦੇ ਪੋਤੇ ਵਰਗਾ ਕਹਿੰਦੇ ਕੋਈ ਵੀ ਦੁਨੀਆਂ ਦੇ ਵਿੱਚ ਪਿਆਰ ਨਹੀਂ, ਅਤੇ ਸਾਈਕਲ ਵਰਗਾ ਸੱਚਾ ਕੋਈ ਯਾਰ ਨਹੀਂ। ਅਤੇ ਫਿਰ ਪਿੰਡ ਤੋਂ ਦੂਰ ਹੋ ਕੇ ਐਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਿੰਨਾ ਕੁ ਚੇਤਾ ਕਰਦੇ ਸੀ ਭਗਵੰਤ ਬਾਈ ਜੀ? ਚੇਤਾ ਆਏ ਸੀ ਜੀ, ਮੇਰੀ ਮੰਮੀ ਨੇ ਥੋੜ੍ਹਾ ਜਿਹਾ ਮੈਨੂੰ ਥੋੜ੍ਹੇ ਉਹ ਵੀ ਹੋ ਜਾਂਦੇ ਕਿਉਂਕਿ ਮੈਂ ਘਰੋਂ ਇੰਨਾ ਬਾਹਰ ਕਦੇ ਗਿਆ ਨਹੀਂ ਸੀਗਾ ਜੀ, ਅਤੇ ਉਹ ਲੰਮਾ ਸਫ਼ਰ ਪਹਿਲੀ ਵਾਰ ਕੱਢਿਆ ਸੀ। ਵੈਸੇ ਤਾਂ ਜਾਂਦੇ ਰਹਿੰਦੇ ਸੀਗੇ, ਜਦੋਂ ਲੰਮਾ ਸਫ਼ਰ ਦੀ ਘਰਦਿਆਂ ਨੂੰ ਕਿਤੇ ਨਾ ਕਿਤੇ ਹੁੰਦਾ ਵੀ ਹੈ ਵੀ ਕਿਤੇ ਜ਼ਿਆਦਾ ਮੀਂਹ ਮੂੰਹ ਨਾ ਆ ਜਾਏ ਜਾਂ ਕੋਈ ਜ਼ਿਆਦਾ ਕੋਈ ਦਿੱਕਤ ਨਾ ਆ ਜਾਏ ਬਾਹਰ, ਕਿਉਂਕਿ ਇੰਨੀ ਵਾਰ ਗਏ ਹੈ। ਅਤੇ ਪਰ ਮੈਨੂੰ ਜਿਵੇਂ ਹੁਣ ਆਪਾਂ ਕਹਿੰਦੇ ਨੇ ਫੋਨ 'ਤੇ ਵੀਡੀਓ ਕਾਲ 'ਤੇ ਆਪਣੀ ਗੱਲਬਾਤ ਹੁੰਦੀ ਰਹਿੰਦੀ ਸੀ, ਅਤੇ ਮਤਲਬ ਉਹੋ ਜਿਹਾ ਕੋਈ ਬਾਹਲਾ ਲੱਗਿਆ ਨਹੀਂ ਇਹਨਾਂ ਨੂੰ, ਅਤੇ ਗੱਲਬਾਤ ਸਾਡੀ ਸਫ਼ਰ ਦੇ ਵਿੱਚ ਹੁੰਦੀ ਰਹਿੰਦੀ ਸੀ। ਜਦੋਂ ਸਵੇਰੇ ਸਫ਼ਰ ਸਟਾਰਟ ਕਰਦੇ ਸੀ ਤਾਂ ਉਦੋਂ ਵੀ ਕਈ ਵਾਰੀ ਘਰੇ ਮੈਂ ਵੀਡੀਓ ਕਾਲ ਕਰ ਲੈਂਦਾ ਸੀ, ਫੋਨ ਵੀ ਕਰ ਲੈਂਦਾ ਸੀ। ਫੋਨ ਤਾਂ ਜ਼ਿਆਦਾਤਰ ਲੱਗਦਾ ਨਹੀਂ ਕਿਉਂਕਿ ਨੈਟਵਰਕ ਘੱਟ ਮਿਲਦਾ, ਜਿਵੇਂ ਜਿਵੇਂ ਨੈਟਵਰਕ ਆਉਂਦਾ ਸੀਗਾ ਉਧਰਲੇ ਪਾਸੇ ਅਤੇ ਅਸੀਂ ਉਵੇਂ ਉਵੇਂ ਵੀਡੀਓ ਕਾਲ ਕਰ ਲੈਂਦੇ ਸੀ, ਅਤੇ ਮਤਲਬ ਦੱਸਦੇ ਰਹਿੰਦੇ ਸੀ ਵੀ ਅਸੀਂ ਇੱਥੇ ਪਹੁੰਚ ਕੇ ਆਹ ਥਾਂ 'ਤੇ ਜਾ ਵੜੇ, ਹੁਣ ਅਸੀਂ ਇੱਥੇ ਜਾ ਕੇ ਰਹਾਂਗੇ ਜਾਂ ਇੱਥੋਂ ਅਸੀਂ ਰੋਟੀ ਖਾ ਲਈ। ਘਰਦਿਆਂ ਨੂੰ ਵੀ ਪਲ ਪਲ ਦੀ ਵੀ ਸਫ਼ਰ ਵੀ ਮਾਣਦੇ ਰਹਿੰਦੇ ਸੀ, ਅਤੇ ਉਹ ਸਾਡੇ ਨਾਲ ਵਾਰਤਾਲਾਪ ਵੀ ਉਹਨਾਂ ਦੀ ਹੁੰਦੀ ਰਹਿੰਦੀ ਸੀ। ਅਤੇ ਇੱਕ ਦੋ ਦਿਨ ਹੀ ਲੱਗਿਆ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਜੀ ਕੁਛ, ਅਸੀਂ ਵੀਡੀਓ ਵਗੈਰਾ ਬਣਾਉਂਦੇ ਸੀ ਜਾਂ ਕਈ ਵਾਰੀ ਦੇਖਦੇ ਸੀ ਵਟਸਐਪ 'ਤੇ ਉਹ, ਜਾਂ ਕਈ ਵਾਰੀ ਅਸੀਂ ਵਲੌਗ ਵੀ ਬਣਾਏ ਸੀ ਆਪਣੇ ਸਫ਼ਰ ਨੂੰ ਸਾਂਭਣ ਦੇ ਵਾਸਤੇ, ਉਹ ਦੇਖ ਲੈਂਦੇ ਸੀ ਤਾਂ ਉਹਨਾਂ ਨੂੰ ਮਤਲਬ ਪਤਾ ਲੱਗਦਾ ਰਹਿੰਦਾ ਸੀ ਕੋਈ ਫੇਰ ਨਹੀਂ ਵਾਹਲਾ ਲੱਗਿਆ, ਕੇਰਾਂ ਸ਼ੁਰੂ ਸ਼ੁਰੂ ਜੀ 'ਚ ਇੱਕ ਦੋ ਦਿਨ ਹੀ ਲੱਗਿਆ ਸੀਗਾ ਜੀ। ਅੱਛਾ, ਇੱਕ ਗੱਲ ਦੱਸੋ, ਸਰੋਤੇ ਪੁੱਛ ਰਹੇ ਨੇ ਜੀ, ਕਹਿੰਦੇ ਨੇ ਜਸਵਿੰਦਰ ਸਿੰਘ ਜੀ ਮਾਨਸਾ ਦੀ ਧਰਤੀ ਤੋਂ ਕਹਿੰਦੇ ਨੇ, ਇਹਨਾਂ ਦੋਨਾਂ ਵੀਰਾਂ ਦਾ ਵਿਆਹ ਹੋਇਆ ਹੋਇਆ ਕਿ ਨਹੀਂ? ਮੇਰਾ ਹੋਇਆ ਵੀ ਜੀ ਵਿਆਹ, ਅਤੇ ਰੱਬ ਦੀ ਕਿਰਪਾ ਨਾਲ ਬੇਟੀ ਹੈ ਜੀ ਮੇਰੀ 2 ਸਾਲ ਦੀ। ਹਾਂ, ਇਹੀ ਗੱਲ ਹੈ ਜੀ, ਕਹਿੰਦੇ ਨੇ ਵੀ ਜਦੋਂ ਹੈ ਉਸ ਵਿਆਹ ਹੋਏ ਸੱਜਣ ਨੂੰ ਗੱਲ ਉਸ ਵਕਤ ਨਾ ਉੱਥੇ ਜਾ ਕੇ ਬੜਾ ਕੁਛ ਚੇਤੇ ਆਉਂਦਾ ਵੀ ਚਾਹ ਦਾ ਕੱਪ ਨਾ ਸਵੇਰੇ ਉਹਦੀ ਆਰਡਰ ਮਾਰ ਦਿੰਦੇ ਹਾਂ, ਆ ਚਾਹ ਲਿਆਈ ਇੱਕ ਕੱਪ, ਅਤੇ ਜਾਂ ਫਿਰ ਆ ਜਵਾਕ ਨੂੰ ਕਹਿ ਦਿੰਦੇ ਹਾਂ ਆ ਕਾਕਾ ਪਾਣੀ ਦਾ ਗਲਾਸ ਫੜਾਈ, ਅਤੇ ਉੱਥੇ ਜਦੋਂ ਸਾਰੇ ਕੰਮ ਆਪ ਕਰਨੇ ਪੈਂਦੇ ਨੇ ਫਿਰ ਕਿੰਨਾ ਕੁ ਮਹਿਸੂਸ ਹੁੰਦਾ ਸੀਗਾ ਵੀ ਘਰ ਦੇ ਕੰਮ ਬਹੁਤ ਕਰਦੇ ਨੇ? ਨਹੀਂ ਇਹ ਤਾਂ ਦੇਖੋ ਜੀ, ਤਾਂ ਹੁਣ ਮੇਰਾ ਤਾਂ ਬਹੁਤ ਚਿਰ ਦਾ ਵਾਹ ਪਿਆ ਜੀ ਇਹਨਾਂ ਕੰਮਾਂ ਨਾਲ, ਆਪਾਂ ਤਾਂ ਘਰ ਦਾ ਕੰਮ ਆਪ ਵੀ ਕਰੀਦਾ ਹੈਗਾ। ਭਗਵੰਤ ਜੀ ਫਿਰ ਸੱਚ ਦੱਸਿਓ ਵੀ ਇੰਨਾ ਲੰਬਾ ਸਫ਼ਰ ਸੀਗਾ ਤੇ ਉੱਥੇ ਠੰਡ ਬਹੁਤ ਸੀ, ਪੰਜਾਬੀ ਅਕਸਰ ਨਾ ਸਵੇਰ ਜਿਵੇਂ ਸਕੂਲ ਜਾਣ ਵੇਲੇ ਘਬਰਾ ਜਾਂਦੇ ਨੇ ਵੀ ਬੇਬੇ ਕਹਿੰਦੀ ਆ ਸਵੇਰੇ ਕਾਕਾ ਉੱਠ ਕੇ ਨਹਾ ਲੈ, ਤੇ ਉੱਥੇ ਆਪਾਂ ਸਵੇਰੇ ਨਹਾਉਂਦੇ ਸੀ ਕਿ ਨਹੀਂ? ਨਹਾਉਣ ਦਾ ਤਾਂ ਐਂ ਜੀ ਮੰਨ ਕੇ ਚੱਲੋ ਵੀ ਉੱਥੇ ਜਦੋਂ ਅਸੀਂ ਟੈਂਟ ਲਾਉਂਦੇ ਸੀ ਕਿਉਂਕਿ ਉੱਥੇ ਠੰਡਾ ਹੀ ਹੁੰਦਾ ਪਾਣੀ ਜ਼ਿਆਦਾਤਰ, ਕਿਉਂਕਿ ਜੇ ਆਪਾਂ ਕਿਤੇ ਰੂਮ ਕਿਤੇ ਜਾ ਕੇ ਰੂਮ ਲੈਂਦੇ ਹਾਂ ਜਾਂ ਆਪਾਂ ਕਿਤੇ ਰੈਸਟ ਹਾਊਸ 'ਚ ਰਹਿੰਦੇ ਕਿਸੇ ਦੇ ਘਰੇ ਰਹਿੰਦੇ ਹਾਂ, ਫਿਰ ਤਾਂ ਆਪਾਂ ਨੂੰ ਨਹਾਉਣ ਦਾ ਮਿਲ ਜਾਂਦਾ ਜੀ ਉੱਧਰ, ਅਤੇ ਊਂ ਨਹਾਉਣ ਦਾ ਕੋਈ ਖਾਸ ਨਹੀਂ ਹੁੰਦਾ ਉੱਧਰ ਪ੍ਰਬੰਧ ਜੇ ਆਪਾਂ ਆਪਦਾ ਟੈਂਟ ਹੀ ਲਾਇਆ ਹੋਇਆ ਤਾਂ, ਕਿਉਂਕਿ ਪਾਣੀ ਝਰਨਿਆਂ ਦਾ ਹੁੰਦਾ ਜਾਂ ਉੱਥੇ ਕੋਲੇ ਵਗ ਰਿਹਾ ਹੁੰਦਾ ਉਹ ਤਾਂ ਠੰਡਾ ਪਾਣੀ ਹੁੰਦਾ, ਉੱਧਰ ਠੰਡ ਹੁੰਦੀ ਹੈ ਜ਼ਿਆਦਾ, ਤੇ ਨਹਾਉਣ ਨਹੁੰ ਵਾਲਾ ਮਤਲਬ ਅਸੀਂ ਐਂ ਦੇਖਦੇ ਸੀ ਜਿਵੇਂ ਪਹਿਲੇ ਦਿਨ ਨਹਾ ਕੇ ਤੁਰੇ ਸੀ ਅਸੀਂ, ਫਿਰ ਅਸੀਂ ਉੱਥੇ ਪਹੁੰਚੇ ਜਦੋਂ ਅੱਗੇ ਗਏ ਸੋਨ ਮਾਰਗ ਤੋਂ ਉੱਥੇ ਜਾ ਕੇ ਅਸੀਂ ਟੈਂਟ ਲਾ ਲਿਆ, ਉਸ ਤੋਂ ਬਾਅਦ ਅੱਗੇ ਜਾ ਕੇ ਅਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਮਤਲਬ ਤੀਜੇ ਦਿਨ ਜਾਂ ਚੌਥੇ ਦਿਨ ਅਸੀਂ ਰੂਮ ਲੈ ਲੈਂਦੇ ਸੀਗੇ, ਅਤੇ ਉੱਥੇ ਜਾ ਕੇ ਫਿਰ ਅਸੀਂ ਆਪਦਾ ਨਹਾ ਲੈਂਦੇ ਸੀ, ਕੋਈ ਕੱਪੜਾ ਵਗੈਰਾ ਹੁੰਦਾ ਧੋਣ ਵਾਲਾ ਤਾਂ ਉਹ ਧੋ ਲੈਂਦੇ ਸੀ, ਵੈਸੇ ਜ਼ਿਆਦਾਤਰ ਗੰਦੇ ਹੁੰਦੇ ਨਹੀਂ ਸੀ ਕੱਪੜੇ, ਬਸ ਉਦੋਂ ਰੂਮ ਲੈ ਲੈਂਦੇ ਸੀ ਉੱਥੇ ਨਹਾ ਲੈਂਦੇ ਸੀ, ਰੋਟੀ ਪਾਣੀ ਵੀ ਉਹਨਾਂ ਕੋਲ ਮਿਲ ਜਾਂਦਾ ਸੀ, ਰੈਸਟ ਹਾਊਸ ਲੈਂਦੇ ਸੀ ਅਸੀਂ, ਅਤੇ ਜਿੱਥੇ ਜਾਂ ਢਾਬੇ 'ਤੇ ਜਾ ਕੇ ਰੁਕਦੇ ਰੱਖਦੇ ਮੂੰਹ ਹੱਥ ਧੋ ਕੇ ਚੱਲ ਪੈਂਦੇ ਸੀ, ਜਿਹੜਾ ਕੋਈ ਵਾਹਲਾ ਇੱਦਾਂ ਮਹਿਸੂਸ ਨਹੀਂ ਹੁੰਦਾ ਕਿਉਂਕਿ ਉੱਧਰ ਬੰਦੇ ਨੂੰ ਇੰਨਾ ਲੱਗਦਾ ਹੀ ਨਹੀਂ ਨਹਾਤੇ ਕਿ ਨਹੀਂ ਨਹਾਤੇ, ਮੌਸਮ ਵੀ ਵਧੀਆ ਹੁੰਦਾ ਬੰਦਾ ਉਹੀ ਬਸ
ਚਾਅ ਜਿਹੀ ਤੁਰਿਆ ਜਾਂਦਾ ਜੀ, ਇੰਨਾ ਮਹਿਸੂਸ ਨਹੀਂ ਹੁੰਦਾ। ਤੇ ਬਿਲਕੁਲ ਜੀ, ਆਹ ਨਾ ਮੈਨੂੰ ਗੱਲ ਨਾ ਤੁਸੀਂ ਚਾਅ ਚਾਅ ਦੇ ਵਿੱਚ ਹੋਰ ਹੀ ਪਾਸੇ ਜੇ ਪਾਤੀ ਲੱਗਦੀ ਆ, ਮੈਨੂੰ ਸਮਝ ਹੀ ਨਹੀਂ ਆਇਆ ਵੀ ਤੁਸੀਂ ਨਹਾਏ ਸੀ ਕਿ ਨਹੀਂ ਨਹਾਏ। ਕੋਈ ਗੱਲ ਨੀ, ਪੰਜਾਬੀ ਤਾਂ ਉਹੀ ਸੋਹਣੇ ਹੁੰਦੇ ਨੇ ਜਿੱਧਰ ਮਰਜ਼ੀ ਨੂੰ ਲੰਘ ਜਾਣ ਵਾਸਤੇ ਨਹਾਤੇ ਹੀ ਲੱਗਦੇ ਨੇ। ਅੱਛਾ ਜੀ, ਤੇ ਜੇਕਰ ਆਪਾਂ ਗੱਲ ਕਰੀਏ, ਕਹਿੰਦੇ ਨੇ ਉੱਥੇ ਬਹੁਤ ਸਾਰੇ ਸੱਜਣ ਬੇਲੀ ਤੁਹਾਨੂੰ ਹੋਰ ਵੀ ਸਾਈਕਲ ਵਾਲੇ ਐਡਵੈਂਚਰ ਦੇ ਉੱਤੇ ਮਿਲੇ ਜ਼ਰੂਰ ਹੋਣਗੇ, ਤੇ ਉਹਨਾਂ ਦਾ ਵਿਹਾਰ ਤੁਹਾਡੇ ਪ੍ਰਤੀ ਕਿੰਨਾ ਰਿਹਾ ਜਾਂ ਉਹਨਾਂ ਨੂੰ ਮਿਲ ਕੇ ਕਿੰਨੀ ਕੁ ਖੁਸ਼ੀ ਹੁੰਦੀ ਸੀ? ਖੁਸ਼ੀ ਤਾਂ ਦੇਖੋ ਹੁਣ ਜਦੋਂ ਤੁਹਾਨੂੰ ਤੁਹਾਡੇ ਵਰਗੀ ਸੋਚ ਵਾਲੇ ਬੰਦੇ ਹੋਰ ਮਿਲਦੇ ਹੈਗੇ ਤਾਂ ਤੁਹਾਨੂੰ ਵੈਸੇ ਹੀ ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਹੈਗਾ। ਤੇ ਮੇਰੇ ਖਿਆਲ ਨਾਲ ਸਾਨੂੰ ਸਾਡੇ ਸਫ਼ਰ ਦੇ ਵਿੱਚ ਕਾਫ਼ੀ ਲੋਕ ਮਿਲੇ ਆ, ਸਾਨੂੰ ਹੋਰ ਕੰਟਰੀਜ਼ ਦੇ ਲੋਕ ਵੀ ਮਿਲੇ ਹੈਗੇ। ਸਾਨੂੰ ਇੱਥੇ ਇੱਕ ਆਪਣੇ ਇੰਡੀਆ ਦੀ ਇੱਕ ਲੜਕੀ ਸੀ, ਮੈਨੂੰ ਉਹਦਾ ਨਾਮ ਨਹੀਂ ਯਾਦ ਆਈ ਜਾਂਦਾ ਹੈਗਾ, ਅਸੀਂ ਜਦੋਂ ਵਾਪਸ ਮੁੜ ਰਹੇ ਸੀ ਮਨਾਲੀ ਤੋਂ ਨੀਚੇ ਵੱਲ ਨੂੰ ਆ ਰਹੇ ਸੀ, ਸਾਨੂੰ ਉੱਥੇ ਮਿਲੀ ਸੀਗੀ। ਰਸਤੇ ਸਾਨੂੰ ਦੋ ਮੁੰਡੇ ਮਿਲੇ ਸੀ ਦਿੱਲੀ ਤੋਂ, ਉਹਨਾਂ ਕੋਲੇ ਮਤਲਬ ਹੀਰੋ ਸਪਰਿੰਟ ਸਾਈਕਲ ਸੀ ਬਿਨਾਂ ਗੇਅਰਾਂ ਵਾਲੇ। ਅੱਛਾ ਜੀ। ਤੇ ਇੱਕ ਸਾਨੂੰ ਮੁੰਡਾ ਮਿਲਿਆ ਸੀਗਾ ਉੱਤਰਾਖੰਡ ਤੋਂ, ਉਹ ਵਿਚਾਰਾ ਦੇਸੀ ਸਾਈਕਲ ਦੀ ਜਾਂਦਾ ਸੀਗਾ, ਉਹਦੇ ਕੋਲੇ ਜਿਵੇਂ ਆਪਣੇ ਪਿੰਡਾਂ 'ਚ ਸਾਈਕਲ ਹੁੰਦਾ ਉਹ ਹੁੰਦਾ। ਇੱਕ ਸਾਨੂੰ ਮੁੰਡਾ ਮਿਲਿਆ ਸੀ ਆ ਸੋਨ ਮਾਰਗ, ਉਹਦਾ ਨਾਮ ਸੀ ਵਿਹਾਰ, ਉਹ ਆਲ ਇੰਡੀਆ ਟੂਰ ਤੇ ਨਿਕਲਿਆ ਹੋਇਆ ਸੀਗਾ ਮੁੰਡਾ। ਸਾਈਕਲ ਵਾਲੇ ਸਾਨੂੰ ਬਹੁਤ ਬੰਦੇ ਮਿਲੇ। ਤੇ ਇੱਕ ਹੋਰ ਸਾਨੂੰ ਮਤਲਬ ਹੋਰ ਵਧੀਆ ਚੀਜ਼ ਲੱਗੀ, ਸਾਨੂੰ ਤੁਰਕੇ ਵਾਲੇ ਬੰਦੇ ਵੀ ਬਹੁਤ ਮਿਲੇ, ਜਿਹੜੇ ਬੰਦੇ ਆਲ ਇੰਡੀਆ ਟੂਰ ਤੇ ਤੁਰਕੇ ਨਿਕਲੇ ਹੋਏ ਹੈਗੇ, ਉਹ ਪੈਦਲ ਹੀ ਜਾ ਰਹੇ ਹੈਗੇ। ਤਾਂ ਮਤਲਬ ਉਹਨਾਂ ਨੂੰ ਦੇਖ ਕੇ ਜਿਵੇਂ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹੋ, ਤੇ ਉਹ ਸੇਮ ਤੁਹਾਡੇ ਲਈ ਉਹਨਾਂ ਦੀ ਵੀ ਸੋਚ ਉਹੀ ਹੈ, ਉਹ ਵੀ ਤੁਹਾਨੂੰ ਉਨਾ ਹੀ ਐਪਰੀਸ਼ੀਏਟ ਕਰਦੇ ਹੈਗੇ। ਤੇ ਫਿਰ ਅਸੀਂ ਆਪਸ ਜਿਵੇਂ ਸਫ਼ਰ ਦੀਆਂ ਗੱਲਾਂ ਕਰਦੇ, ਬਈ ਤੁਸੀਂ ਆਹ ਵਾਲਾ ਪਾਸ ਕਿਵੇਂ ਪਾਸ ਕੀਤਾ, ਆਹ ਵਾਲੀਆਂ ਪ੍ਰੋਬਲਮ ਤੁਹਾਨੂੰ ਆਈਆਂ ਕਿ ਨਹੀਂ, ਤੇ ਉਹ ਸਾਨੂੰ ਪੁੱਛ ਲੈਂਦੇ ਅਗਲਾ ਰਸਤਾ ਕਿਵੇਂ ਹੈ, ਅਸੀਂ ਉਹਨਾਂ ਨੂੰ ਪੁੱਛ ਲੈਂਦੇ ਵੀ ਅਗਲਾ ਰਸਤਾ ਕਿਹੋ ਜਾਏਗਾ। ਤੇ ਸਾਹਿਬ ਸਿੰਘ ਢਿੱਲੋਂ ਸਾਹਿਬ, ਮੈਂ ਤੁਹਾਨੂੰ ਇਹ ਦੋਨਾਂ ਭਰਾਵਾਂ ਨੂੰ ਦੱਸਦਾ ਜੀ ਵੀ ਉਹ ਵੀ ਸਾਰਾ ਹਰ ਰੋਜ਼ ਸਫ਼ਰ ਦੇ ਉੱਤੇ ਰਹਿੰਦੇ ਨੇ, ਗੁੜਗਾਉਂ ਤੋਂ ਅੰਮ੍ਰਿਤਸਰ ਸਾਹਿਬ ਨੂੰ ਅਤੇ ਅੰਮ੍ਰਿਤਸਰ ਸਾਹਿਬ ਤੋਂ ਗੁੜਗਾਉਂ ਦੀ ਧਰਤੀ 'ਤੇ ਰੋਜ਼ ਬੱਸ ਚਲਾਉਂਦੇ ਨੇ ਅਤੇ ਜਾਂਦੇ ਹੋਏ ਇਸ ਵਕਤ ਸਾਡਾ ਪ੍ਰੋਗਰਾਮ ਦੇ ਨਾਲ ਜੁੜੇ ਹੁੰਦੇ ਨੇ। ਅਤੇ ਉਹ ਕਹਿੰਦੇ ਨੇ ਵੀ ਜਦੋਂ ਤੁਸੀਂ ਸਾਈਕਲ ਦੇ ਉੱਤੇ ਸਫ਼ਰ ਕਰਦੇ ਹੋ ਤਾਂ ਫਿਰ ਉਸ ਇਲਾਕੇ ਦੇ ਵਿੱਚ ਚੋਰੀਆਂ ਦਾ ਕਿੰਨਾ ਕੁ ਡਰ ਹੁੰਦਾ ਸੀਗਾ? ਉਹ ਚੋਰੀਆਂ ਦਾ ਹਾਂਜੀ ਹਾਂਜੀ ਭਗਵੰਤ ਜੀ ਤੁਸੀਂ ਦੱਸੋ। ਉਹ ਤਾਂ ਐਂ ਆ ਜੀ ਸਿਸਟਮ, ਜਿਵੇਂ ਆਪਾਂ ਕਹਿ ਦਿੰਦੇ ਚਲੋ ਚੰਗੇ ਮਾੜੇ ਲੋਕ ਤਾਂ ਹਰ ਥਾਂ ਹੀ ਹੁੰਦੇ ਆ ਮਾੜੇ ਮੋਟੇ ਕਿਤੇ ਨਾ ਕਿਤੇ, ਪਰ ਸਾਨੂੰ ਉੱਧਰ ਜਾ ਕੇ ਮਹਿਸੂਸ ਨਹੀਂ ਹੋਇਆ। ਸਾਨੂੰ ਮਤਲਬ ਜਦੋਂ ਅਸੀਂ ਤੁਰੇ ਸੀ ਸਾਨੂੰ ਲੇਹ ਦੇ ਨੇੜੇ ਜਾ ਕੇ ਤਾਂ ਖਾਸ ਕਰਕੇ ਜਦੋਂ ਥੋੜ੍ਹਾ ਜਿਹਾ ਆਪਾਂ ਲੇਹ ਤੋਂ ਰਹਿ ਜਾਂਦੇ 100-120 ਕਿਲੋਮੀਟਰ ਪਿੱਛੇ, ਉੱਥੇ ਜਾ ਕੇ ਤਾਂ ਸਾਨੂੰ ਖਾਸ ਕਰਕੇ ਜਿੰਨੇ ਵੀ ਲੋਕ ਮਿਲਦੇ ਸੀ ਢਾਬਿਆਂ ਵਾਲੇ ਜਾਂ ਕੋਈ ਸਾਨੂੰ ਜਿਵੇਂ ਮਿਲਦਾ ਸੀ ਰਸਤੇ 'ਚ ਜਾਂਦਿਆਂ ਨੂੰ, ਉਹ ਸਾਨੂੰ ਦੱਸਦੇ ਵੀ ਸੀ, ਅਸੀਂ ਪੁੱਛਿਆ ਵੀ ਸੀ ਇਸ ਗੱਲ ਬਾਰੇ ਵੀ ਇੱਥੇ ਕੋਈ ਚੋਰੀ ਦਾ ਜਾਂ ਕੋਈ ਉਹੋ ਜਿਹਾ ਨੁਕਸਾਨ, ਉਹ ਕਹਿੰਦੇ ਵੀ ਸਾਨੂੰ ਕੋਈ ਵੀ ਇੱਥੇ ਦਿੱਕਤ ਵਾਲੀ ਗੱਲ ਨਹੀਂ ਹੈਗੀ। ਉਹ ਕਹਿੰਦੇ ਵੀ ਸਾਡੇ ਇਸ ਇਲਾਕੇ ਦੇ ਵਿੱਚ ਖਾਸ ਕਰਕੇ ਚੋਰੀ ਨਸ਼ਾ ਵੀ ਕਹਿੰਦੇ ਬਹੁਤ ਘੱਟ ਹੈਗਾ, ਚੱਲ ਜੋ ਮਾੜਾ ਮੋਟਾ ਹੈਗਾ ਤਾਂ, ਪਰ ਬਹੁਤ ਘੱਟ ਹੈ, ਨਾ ਕੋਈ ਚੋਰੀ ਨਾਲ ਕੋਈ ਠੱਗੀ। ਜਦੋਂ ਕਹਿੰਦੇ ਚੀਜ਼ ਰਾਤ ਨੂੰ ਮੋਟਰਸਾਈਕਲ ਖੜਾ ਤੁਹਾਡਾ ਜਾਂ ਤੁਹਾਡੀ ਗੱਡੀ ਖੜੀ ਹੈ, ਜੇ ਤੁਹਾਡੀ ਚਾਬੀ ਵੀ ਕਹਿੰਦੇ ਵਿੱਚ ਪਈ ਹੈ ਨਾ ਇੱਥੇ ਸੜਕ 'ਤੇ ਖੜਾ, ਤੁਸੀਂ ਉਹ ਵੀ ਭਾਵੇਂ ਦੂਸਰੇ ਤੀਸਰੇ ਦਿਨ ਆ ਕੇ ਚੱਕ ਲਓਗੇ, ਇੰਨਾ ਜ਼ਿਆਦਾ ਸੇਫ ਏਰੀਆ, ਤੁਹਾਨੂੰ ਕੋਈ ਡਰ ਟੁੱਕਰ ਵਾਲੀ ਗੱਲ ਨਹੀਂ। ਅਤੇ ਉਸ ਪੱਖੋਂ ਸਾਨੂੰ ਮਹਿਸੂਸ ਵੀ ਨਹੀਂ ਹੋਇਆ ਜਦੋਂ ਲੋਕਾਂ 'ਚ ਵਿਚਰਦੇ ਸੀ ਜਾਂ ਉਹਨਾਂ ਨਾਲ ਗੱਲਾਂ ਕਰਦੇ ਸੀ, ਸਾਨੂੰ ਉਸ ਤਰੀਕੇ ਦੀ ਗੱਲ ਬਿਲਕੁਲ ਵੀ ਮਹਿਸੂਸ ਨਹੀਂ ਹੋਈ। ਤੇ ਬਿਲਕੁਲ ਜੀ, ਸਾਹਿਬ ਢਿੱਲੋਂ ਸਾਹਿਬ ਵੀ ਤੁਹਾਡੇ ਵਾਸਤੇ ਕੁਝ 17 ਭੇਜ ਰਹੇ ਨੇ, ਕਹਿੰਦੇ ਨੇ ਅਮੀਰੀ ਦਿਲ ਦੀ ਹੋਵੇ ਤਾਂ ਬੰਦਾ ਸਾਈਕਲ 'ਤੇ ਖੁਸ਼ੀ ਮਨਾ ਲੈਂਦਾ, ਅਮੀਰੀ ਦਿਲ ਦੀ ਹੋਵੇ ਤਾਂ ਬੰਦਾ ਸਾਈਕਲ 'ਤੇ ਖੁਸ਼ੀ ਮਨਾ ਲੈਂਦਾ, ਨਹੀਂ ਤਾਂ ਕਹਿੰਦੇ ਕਾਰਾਂ ਵਿੱਚ ਵੀ ਬੰਦੇ ਰੋਂਦੇ ਦੇਖਦਾ ਮੈਂ। ਵੈਸੇ ਸਾਹਿਬ ਸਿੰਘ ਢਿੱਲੋਂ ਸਾਹਿਬ ਬਹੁਤ ਵਧੀਆ ਗੱਲਬਾਤ ਕਰਤੀ, ਮੈਨੂੰ ਲੱਗਦਾ ਬੱਸ ਦੇ ਵਿੱਚ ਨਾ ਇਸ ਵਕਤ ਕੋਈ ਵੀ ਸੱਜਣ ਵੇਲੀ ਰੋਵੇ। ਅਤੇ ਲਓ ਜੀ, ਅੱਛਾ ਜਦੋਂ ਤੁਸੀਂ ਸਫ਼ਰ ਕਰਦੇ ਸੀਗੇ ਹੈ ਨਾ, ਅਤੇ ਕਿਤੇ ਨਾ ਕਿਤੇ ਬਹੁਤ ਕੋਈ ਐਸਾ ਦਿਨ ਆਇਆ ਹੋਊਗਾ ਜਿੱਥੇ ਤੁਹਾਨੂੰ ਸਫ਼ਰ ਬਹੁਤ ਔਖਾ ਲੱਗਿਆ ਹੋਊਗਾ, ਉਹ ਸਫ਼ਰ ਫਿਰ ਕਿੱਦਾਂ ਤੈਅ ਕੀਤਾ? ਸਫ਼ਰ ਜਿਹਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ ਹੋਣਗੀਆਂ ਅਤੇ ਤੁਸੀਂ ਸੋਚਦੇ ਹੋਵੋਗੇ ਯਾਰ ਆਹ ਕਿੱਥੇ ਪੰਗਾ ਲੈ ਲਿਆ ਆਪਾਂ। ਹਾਂਜੀ ਹਾਂਜੀ, ਸਫ਼ਰ ਦੇ ਵਿੱਚ ਜ਼ਿਆਦਾਤਰ ਤਾਂ ਜਦੋਂ ਲੱਗਦਾ ਸੀ ਜਦੋਂ ਆਪਾਂ ਪਾਸ ਦੇ ਨੇੜੇ ਜਾਂਦੇ ਸੀਗੇ ਕਿਤੇ ਵੀ, ਮਤਲਬ ਜੋ ਵੀ ਆਪਾਂ ਪਾਸ ਕਰਦੇ ਜਿੰਨੇ ਵੀ ਸਾਨੂੰ ਰਸਤੇ ਦੇ ਵਿੱਚ ਪਾਸ ਆਏ ਆ, ਜਦੋਂ ਮੰਨ ਕੇ ਚੱਲੋ ਵੀ ਪਾਸ ਦੇ ਅਸੀਂ ਨੇੜੇ ਜਾਂਦੇ ਸੀ, ਉਦੋਂ ਜਦੋਂ 5-4 ਕਿਲੋਮੀਟਰ ਪਿੱਛੇ ਹੁੰਦੇ ਸੀ ਉੱਥੇ ਜਾ ਕੇ ਹਰੇਕ ਪਾਸ ਦੇ ਨੇੜੇ ਹੀ ਰਸਤਾ ਵੀ ਬਹੁਤ ਖਰਾਬ ਹੁੰਦਾ ਸੀ ਅਤੇ ਰਸਤਾ ਅਨਸੇਫ ਬਹੁਤ ਹੁੰਦਾ ਸੀ, ਮਤਲਬ ਕੋਈ ਸੇਫਟੀ ਨਹੀਂ ਹੁੰਦੀ ਸੀਗੀ ਉੱਥੇ ਰਸਤੇ ਦੇ ਉੱਤੇ, ਭੀੜਾ ਭੀੜਾ ਰਸਤਾ ਪੂਰਾ ਪੂਰਾ ਆ ਜਾਂਦਾ ਸੀ ਜਦੋਂ ਆਪਾਂ 5 ਕਿਲੋਮੀਟਰ ਪਿੱਛੇ ਰਹਿ ਜਾਂਦੇ ਸੀ ਕਿਸੇ ਵੀ ਪਾਸ ਤੋਂ। ਅਤੇ ਐਂ ਅਸੀਂ ਮਤਲਬ ਜਦੋਂ ਪਾਸ ਦੇ ਨੇੜੇ ਜਾਂਦੇ ਸੀ ਸਾਨੂੰ ਬਹੁਤ ਸਤਰਕ ਰਹਿਣਾ ਪੈਂਦਾ ਸੀਗਾ, ਅਤੇ ਆਪਾਂ ਅਣਗਹਿਲੀ ਨਹੀਂ ਕਰ ਸਕਦੇ ਉੱਥੇ, ਮਤਲਬ ਜੇ ਆਪਾਂ ਅਣਗਹਿਲੀ ਕਰਦੇ ਤਾਂ ਸਿੱਧਾ ਸਾਈਕਲ ਖਾਈ ਦੇ ਵਿੱਚ, ਕਿਉਂਕਿ ਡੰਘਾਈ ਬਹੁਤ ਹੁੰਦੀ ਸੀ ਆਸੇ ਪਾਸੇ ਅਤੇ ਰਸਤਾ ਸੀਗਾ ਸਾਰਾ ਅਨਸੇਫ ਨੇੜੇ ਜਾ ਕੇ। ਅਤੇ ਜਦੋਂ ਅਸੀਂ ਪਾਸ ਕਰ ਲੈਂਦੇ ਸੀ ਉਸ ਤੋਂ ਬਾਅਦ ਸਾਡੇ ਅੰਦਰ ਚਾਅ ਵੀ ਹੁੰਦਾ ਸੀ ਵੀ ਅਸੀਂ ਪਾਸ ਕਰ ਲਿਆ, ਜਦੋਂ ਫਤਿਹ ਕਰਦੇ ਹਾਂ ਆਪਾਂ ਕੋਈ ਵੀ ਮੰਜ਼ਿਲ ਆਪਾਂ ਨੂੰ ਕਿਹੜਾ ਲੱਗਦਾ ਹੀ ਆ, ਉਹ ਸਾਡੇ ਅੰਦਰ ਹੁੰਦਾ ਸੀ। ਅਤੇ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜਾ ਸਾਨੂੰ ਟਫ ਲੱਗਿਆ ਜੀ, ਜਿੱਥੇ ਅਸੀਂ ਖਰਦੁੰਗਲਾ ਟੋਪ ਚੜ੍ਹੇ ਹਾਂ, ਦੁਨੀਆਂ ਦੀ ਦੂਜੇ ਨੰਬਰ
ਜਿੱਥੇ ਅਸੀਂ ਉੱਥੇ ਤੁਰੇ ਹਾਂ ਅਸੀਂ 3 ਵਜੇ ਤੁਰ ਪਏ ਜੀ ਸਵੇਰੇ ਉੱਠ ਕੇ, ਕਿਉਂਕਿ ਸਾਨੂੰ ਅਸੀਂ ਉਹਦੇ ਬਾਰੇ ਸੁਣਿਆ ਸੀ ਜਾਂ ਸਾਨੂੰ ਜਿੰਨਾ ਕੁ ਪਤਾ ਸੀਗਾ ਉਹਦੇ ਬਾਰੇ ਵੀ ਇੰਨਾ ਟਾਈਮ ਲੱਗ ਜਾਂਦਾ, ਕਿਉਂਕਿ 40 ਕਿਲੋਮੀਟਰ ਦਾ ਸੀ ਮੇਰੇ ਖਿਆਲ 'ਚ ਲੇਹ ਤੋਂ ਲੈ ਕੇ ਉਹ ਕੁੰਬਲਾ ਟੋਪ ਦਾ ਜਿੰਨਾ ਵੀ ਰਸਤਾ ਹੈ। ਤੇ ਅਸੀਂ ਸਵੇਰੇ ਤੁਰੇ ਜਦੋਂ ਤੇ ਉੱਠਣ ਸਾਰ ਹੀ ਮਤਲਬ ਵੀਰ ਪੈਡਲ ਮਾਰਿਆ, ਪਹਿਲਾਂ ਪੈਡਲ ਮਾਰਨ ਸਾਰ ਹੀ ਸਾਨੂੰ ਚੜ੍ਹਾਈ ਸ਼ੁਰੂ ਹੋ ਗਈ, ਇੱਕ ਆ ਗਿਆ ਮੀਂਹ ਤੇ ਇੱਕ ਆ ਗਈ ਹਵਾ, ਸਾਨੂੰ ਹਵਾ ਵੀ ਅੱਗੋਂ ਹੋ ਗਈ, ਇੱਕ ਚੜ੍ਹਾਈ ਹੋ ਗਈ, ਇੱਕ ਆ ਗਿਆ ਮੀਂਹ, ਸਾਨੂੰ ਮਤਲਬ ਉੱਥੇ ਘੰਟਾ ਡੇਢ ਘੰਟਾ, ਡੇਢ ਘੰਟੇ ਤੋਂ ਵੀ ਜ਼ਿਆਦਾ ਹੀ ਹੋ ਗਿਆ ਹੁਣ, 2 ਘੰਟਿਆਂ ਦੇ ਕਰੀਬ ਸਾਨੂੰ ਉੱਥੇ ਰੁਕਣਾ ਪੈ ਗਿਆ। ਉੱਥੇ ਅਸੀਂ ਰੁਕੇ ਜਦੋਂ ਤੇ ਉੱਥੇ ਰੁਕਿਆ ਨੂੰ ਸਾਨੂੰ ਬਾਈ ਵੀ ਮਿਲਿਆ ਇੱਕ ਵਿਚਾਰਾ, ਉਹ ਵੀ ਸਾਨੂੰ ਵਿਚਾਰਾ ਆਪਣੀ ਗੱਡੀ ਦੇ ਵਿੱਚ ਬਿਠਾਈ ਰੱਖਿਆ ਉਹ ਬਾਈ ਨੇ, ਕਹਿੰਦਾ ਇੱਥੇ ਬੈਠੇ ਰਹੋ ਕਿਉਂਕਿ ਉੱਥੇ ਜ਼ਿਆਦਾ ਜਗ੍ਹਾ ਹੈ ਨਹੀਂ ਸੀ ਖੜ੍ਹਨ ਵਾਲੀ। ਉਹ ਸਾਨੂੰ ਕੋਈ ਮਿਲ ਗਿਆ, ਉਹੀ ਗੱਲ ਆ ਜਾਂਦੀ ਵੀ ਉੱਥੇ ਲੋਕ ਹੈਲਪਫੁੱਲ ਬਹੁਤ ਹੈ, ਕੋਈ ਇਹੋ ਜਿਹੀ ਗੱਲ ਨਹੀਂ ਜੀ, ਮਤਲਬ ਐਂ ਨਹੀਂ ਸੋਚਦੇ ਵੀ ਕੌਣ ਆ ਜਾਂ ਕਿਵੇਂ ਆ, ਉੱਥੇ ਹੈਲਪ ਹਰੇਕ ਬੰਦੇ ਦੀ ਕਰਦੇ ਹੀ ਕਰਦੇ ਆ। ਅਤੇ ਅਸੀਂ ਉੱਥੇ ਰੁਕੇ, ਉਸ ਤੋਂ ਬਾਅਦ ਜਦੋਂ ਅਸੀਂ ਰੁਕਣ ਤੋਂ ਬਾਅਦ ਮੀਂਹ ਹਟਣ ਤੋਂ ਬਾਅਦ ਜਦੋਂ ਅਸੀਂ ਰਸਤਾ ਸ਼ੁਰੂ ਕਰਿਆ, ਉਹ ਰਸਤਾ ਸਾਡਾ ਬਹੁਤ ਟਫ ਸੀਗਾ, ਮੰਨ ਕੇ ਚੱਲੋ ਵੀ ਅਸੀਂ ਸਵੇਰੇ 3 ਵਜੇ ਵੀ ਤੁਰੇ ਸੀ, 2 ਘੰਟੇ ਅਸੀਂ ਉੱਥੇ ਰੁਕੇ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਉੱਪਰ ਨੂੰ ਜਾਣ ਲੱਗੇ ਸਾਨੂੰ ਕਾਫੀ ਟਾਈਮ ਲੱਗ ਗਿਆ, ਮੰਨ ਕੇ ਚੱਲੋ ਵੀ ਅਸੀਂ ਜਦੋਂ ਉੱਪਰ ਨੂੰ ਚੜ੍ਹਨ ਲੱਗੇ ਤਾਂ ਸਾਨੂੰ ਕਾਫੀ ਲੱਗ ਗਿਆ ਟਾਈਮ ਉੱਥੇ, ਸਾਨੂੰ ਆਉਂਦਿਆਂ ਨੂੰ ਵਾਪਸ ਆਉਂਦਿਆਂ ਨੂੰ ਸਾਨੂੰ ਐਂ ਮੰਨ ਕੇ ਚੱਲੋ ਵੀ 4:30 ਦਾ ਟਾਈਮ ਹੋ ਗਿਆ ਸੀ, ਸਵੇਰੇ 3 ਵਜੇ ਚੱਲੇ ਸੀ ਅਤੇ ਉੱਧਰ ਨੂੰ ਜਦੋਂ ਅਸੀਂ ਗਏ ਹਾਂ ਉੱਧਰੋਂ ਵਾਪਸੀ ਆਉਣ ਦਾ ਟਾਈਮ ਸਾਡਾ 4 ਵਜੇ ਦਾ ਸੀਗਾ, ਇੰਨਾ ਜ਼ਿਆਦਾ ਟਾਈਮ ਸਾਨੂੰ ਲੱਗ ਗਿਆ, ਮਤਲਬ ਇੰਨੀ ਜ਼ਿਆਦਾ ਚੜ੍ਹਾਈ ਸੀਗੀ ਸਾਡੀ ਉੱਧਰ ਨੂੰ ਜਾਣ ਵਾਲੀ। ਤੇ ਜਦੋਂ ਤੁਸੀਂ ਲਖਵੀਰ ਜੀ ਇੱਥੋਂ ਸਫ਼ਰ ਸ਼ੁਰੂ ਕਰਿਆ ਅਤੇ ਜਿਹੜੀ ਮੰਜ਼ਿਲ ਦੇ ਉੱਤੇ ਪਹੁੰਚਣਾ ਸੀਗਾ, ਉਸ ਮੰਜ਼ਿਲ ਦੇ ਨੇੜੇ ਨੇੜੇ ਜਿਵੇਂ ਜਾਂਦੇ ਜਾਂਦੇ ਹਾਂ ਨਾ ਆਪਾਂ ਤਾਂ ਧੜਕਣ ਵੱਧਦੀ ਜਾਂਦੀ ਹੈ, ਤਾਂ ਉਸ ਵਕਤ ਉਸ ਮੰਜ਼ਿਲ ਦੇ ਕੋਲੇ ਜਾ ਕੇ ਕਿੱਦਾਂ ਦਾ ਮਹਿਸੂਸ ਹੋਇਆ ਜਾਂ ਫਿਰ ਕਿੰਨਾ ਕੁ ਆਪਣੇ ਆਪ 'ਤੇ ਮਾਣ ਮਹਿਸੂਸ ਹੋਇਆ? ਮੰਜ਼ਿਲ ਤਾਂ ਸਾਡੀ ਬੇਸਿਕਲੀ ਇੱਥੋਂ ਆਈ ਸੀ ਵੀ ਇੱਥੋਂ ਜਾਣਾ, ਅਤੇ ਅਸੀਂ ਉਹ ਦੁਨੀਆ ਦੀ ਜਿਹੜੀ 2 ਨੰਬਰ ਦੀ ਮੋਟਰੇਬਲ ਰੋਡ ਹੈ ਖਰਦੁੰਗਲਾ ਟੋਪ ਕਹਿੰਦੇ, ਪਹਿਲਾਂ ਉਹ 1 ਨੰਬਰ ਦੀ ਸੀਗੀ ਗੁਰਜੀਤ ਜੀ, ਹੁਣ ਉਹ 2 ਨੰਬਰ 'ਤੇ ਆ ਗਈ, 1 ਨੰਬਰ 'ਤੇ ਹੁਣ ਉਮਲਿੰਗਲਾ ਪਾਸ ਆ ਗਿਆ। ਅਤੇ ਉਹ ਸਾਡਾ ਬੇਸਿਕਲੀ ਸਾਡਾ ਆਈ ਸੀ ਵੀ ਅਸੀਂ ਉਹ ਟੋਪ 'ਤੇ ਸਾਈਕਲ 'ਤੇ ਜਾਣਾ ਹੈਗਾ, ਮਤਲਬ ਉਹ ਟੋਪ ਇਹੋ ਜਿਹਾ ਜਿੱਥੇ ਵੀ ਤੁਸੀਂ ਮੰਨ ਕੇ ਚੱਲੋ ਗੱਡੀ ਤੁਹਾਡੇ ਕੋਲ ਦੀ ਟੱਪੂਗੀ ਅਤੇ ਗੱਡੀ ਪਹਿਲੇ ਗੇਅਰ 'ਚ ਜਾਊਗੀ ਅਤੇ ਡਾਟ ਨਹੀਂ ਪੈਂਦਾ ਜਿਵੇਂ ਐਂ ਹੁੰਦਾ ਪੂਰੇ ਭਾਰ 'ਚ, ਸਾਨੂੰ ਇਹ ਜੇ ਸਾਈਕਲ 'ਤੇ ਜਾਣਾ ਆਪਾਂ ਉੱਥੇ, ਅਤੇ ਜਿਵੇਂ ਜਿਵੇਂ ਅਸੀਂ ਉਹਦੇ ਕੋਲੇ ਜਾਈ ਜਾਂਦੇ ਸੀ ਜਿਵੇਂ ਲੂੰ ਕੰਡੇ ਨਹੀਂ ਖੜ੍ਹੇ ਹੁੰਦੇ ਤੁਹਾਡੇ ਸਰੀਰ ਤੋਂ, ਸਾਨੂੰ ਐਂ ਹੁੰਦਾ ਸੀਗਾ, ਮੈਨੂੰ ਹਰ ਰੋਜ਼ ਸਾਨੂੰ ਐਂ ਲੱਗਦਾ ਵੀ ਯਾਰ ਆਪਾਂ ਮੰਜ਼ਿਲ ਦੇ ਬੜੇ ਨੇੜੇ ਹੈ, ਯਾਰ ਇਹ ਕਰਕੇ ਹੀ ਮੁੜਨਾ ਹੈਗਾ ਕਿਵੇਂ ਮਰਜ਼ੀ ਹੋ ਜੇ। ਅਤੇ ਹੁਣ ਸਭ ਤੋਂ ਸੋਹਣੀ ਗੱਲ ਇੱਕ ਇਹ ਵੀ ਹੈ ਵੀ ਮੈਂ ਉੱਥੇ ਜ਼ਿੰਦਗੀ ਦਾ ਮੇਰੀ ਜ਼ਿੰਦਗੀ ਦੀ ਪਹਿਲੀ ਸਨੋਫਾਲ ਮੈਂ ਦੇਖੀ ਉੱਥੇ ਜਾ ਕੇ, ਮੈਨੂੰ ਉਹ ਚੀਜ਼ ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ ਹੈਗਾ, ਸਫ਼ਰ ਤਾਂ ਚਲੋ ਭੁੱਲਣ ਯੋਗ ਹੈ ਹੀ ਨਹੀਂ ਸਾਡਾ ਇਹ, ਅਤੇ ਮੈਂ ਇਹ ਚੀਜ਼ ਮਤਲਬ ਇਹ ਗਵਾਹ ਹੋ ਗਈ ਮੇਰੀ ਸਾਰੀ ਉਮਰ ਦੇ ਲਈ ਕਿ ਮੈਂ ਆਪਦੀ ਜ਼ਿੰਦਗੀ ਦੀ ਪਹਿਲੀ ਸਨੋਫਾਲ ਉੱਥੇ ਜਾ ਕੇ ਦੇਖੀ, ਅਤੇ ਉਹ ਬੰਦੇ ਕਹਿੰਦੇ ਬਈ ਇਸ ਸੀਜ਼ਨ ਦੀ ਪਹਿਲੀ ਸਨੋਫਾਲ ਅੱਜ ਹੀ ਹੋਈ ਹੈ ਜਿਹਦੇ ਤੁਸੀਂ ਉੱਥੇ ਪਹੁੰਚੇ ਹੋਗੇ। ਅਤੇ ਕਿਤੇ ਨਾ ਕਿਤੇ ਜਿਹੜੀ ਅਸੀਂ ਹੁਣ ਉਹ ਮੰਜ਼ਿਲ ਕਰਕੇ ਹਾਂ ਅਤੇ ਉਹ ਮਤਲਬ ਉਹ ਵੱਖਰਾ ਹੀ ਸਵਾਦ ਸੀਗਾ, ਅਸੀਂ ਇੱਥੋਂ ਸ਼ੁਰੂ ਕੀਤਾ, ਸਾਨੂੰ ਐਂ ਸੀ ਵੀ ਚਲੋ ਇੱਕ ਪਲੇਨ 'ਚ ਜਿਵੇਂ ਉੱਥੇ ਜਾਵਾਂਗੇ ਤਾਂ ਉਹ ਇੰਨੀ ਕੋਈ ਬਾਲਾ ਵਧੀਆ ਠੰਡਾ ਜਾਂ ਇੰਨਾ ਬਰਫ਼ ਵਾਲਾ ਮਾਹੌਲ ਨਹੀਂ ਹੋਣਾ, ਮਤਲਬ ਉਹ ਵਿਊ ਦੇਖਿਆ ਹੀ ਬਣਦਾ ਸੀਗਾ, ਅਤੇ ਮਤਲਬ ਇੱਦਾਂ ਮਨ ਥੋੜ੍ਹਾ ਖੁਸ਼ੀ ਨਾਲ ਭਰ ਜਾਂਦਾ ਹੈਗਾ ਜਦੋਂ ਤੁਸੀਂ ਜਮਾਂ ਮੰਜ਼ਿਲ ਦੇ ਨੇੜੇ ਹੁੰਦੇ ਹੋ, ਅਤੇ ਉਹ ਜਿਵੇਂ ਜਿਵੇਂ ਨੇੜੇ ਹੋਈ ਗਏ ਤਾਂ ਚਾਹ ਡੁੱਗਣਾ ਤਿੱਗਣਾ ਚੌਗਣਾ ਇੱਦਾਂ ਹੀ ਹੋਈ ਗਿਆ। ਵੈਸੇ ਜਦੋਂ ਤੁਸੀਂ ਹੈ ਨਾ ਮੰਜ਼ਿਲ ਦੇ ਨੇੜੇ ਪਹੁੰਚ ਜਾਂਦੇ ਹੋ ਤਾਂ ਉਹ ਤਾਂ ਖੁਸ਼ੀ ਹੁੰਦੀ ਹੋਈ ਆ, ਪਰ ਜਿਹੜੀ ਤੁਸੀਂ ਸਨੋਹ ਵਾਲੀ ਖੁਸ਼ੀ ਨਾ ਸਾਂਝੀ ਕੀਤੀ ਹੈ, ਦਿਲ ਗਾਰਡਨ ਗਾਰਡਨ ਕਰਤਾ, ਕਿਉਂਕਿ ਪੰਜਾਬੀ ਤਾਂ ਅਕਸਰ ਆਪਣੇ ਗਲਾਸਾਂ ਦੇ ਵਿੱਚ ਹੀ ਸ਼ਾਮ ਨੂੰ ਮੈਨੂੰ ਲੱਗਦਾ ਬਰਫ਼ ਦੇਖਦੇ ਨੇ। ਬਿਲਕੁਲ ਬਿਲਕੁਲ। ਤੇ ਸਾਹਿਬ ਢਿੱਲੋਂ ਸਾਹਿਬ ਕਹਿੰਦੇ ਨੇ ਨਾ ਜੀ ਗੱਲ, ਇੱਕ ਹੋਰ ਉਹਨਾਂ ਨੇ ਸਵਾਲ ਭੇਜਿਆ, ਕਹਿੰਦੇ ਨੇ ਜੀ ਉੱਥੇ ਉਸ ਇਲਾਕੇ ਦੇ ਵਿੱਚ ਆਕਸੀਜਨ ਦੀ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਸੀ? ਆਕਸੀਜਨ ਦੀ ਕਮੀ ਦੇਖੋ ਜੀ ਉਹਨਾਂ ਨੂੰ ਹੁੰਦੀ ਹੈ ਗੁਰਜੀਤ ਜੀ, ਜਿਹੜੇ ਲੋਕ ਜਾਂ ਤਾਂ ਕਾਰ 'ਤੇ ਜਾਂਦੇ ਆ ਅਤੇ ਜਾਂ ਜਿਹੜੇ ਮੋਟਰਸਾਈਕਲ 'ਤੇ ਜਾਂਦੇ ਆ, ਹੁਣ ਸਾਈਕਲ ਵਾਲੇ ਨੂੰ ਕਿਉਂ ਨਹੀਂ ਹੁੰਦੀ, ਪਹਿਲਾਂ ਮੋਟਰਸਾਈਕਲ ਦੀ ਗੱਲ ਕਰੀਏ, ਮੋਟਰਸਾਈਕਲ ਵਾਲਾ ਬੰਦਾ ਬਠਿੰਡਿਓਂ ਚੱਲਿਆ, ਉਹਨੇ ਪਹਿਲੀ ਰਾਤ ਰੁਕਣਾ ਜਾ ਕੇ ਦਰਬਾਰ ਸਾਹਿਬ, ਦੂਜੀ ਰਾਤ ਚੱਲਿਆ ਬੰਦਾ ਜੰਮੂ, ਤੀਜੀ ਰਾਤ ਚੱਲਿਆ ਸਿੱਧਾ ਆਪਣਾ ਸੋਨ ਮਾਰਗ, ਮਤਲਬ ਉਹ ਇੱਕ ਦਿਨ ਦੇ ਵਿੱਚ ਉਹ ਬੰਦੇ ਘੱਟੋ ਘੱਟ 200 ਕਿਲੋਮੀਟਰ ਨੂੰ ਹੱਥ ਪਾਉਂਦੇ ਆ ਜੀ, ਤੇ ਇੱਕੋ ਦਮ ਹੀ ਤੁਸੀਂ ਜਿਵੇਂ ਐਂ ਇੱਕੋ ਦਮ ਐਲੀਵੇਸ਼ਨ ਹਾਈ ਹਾਈ ਹੋਈ ਜਾਂਦਾ ਅਤੇ ਥੋੜ੍ਹੀ ਬਾਡੀ ਕਿਤੇ ਨਾ ਕਿਤੇ ਰਿਸਪੋਂਸ ਕਰਨ ਨੂੰ ਹਟ ਜਾਂਦੀ ਉਸ ਚੀਜ਼ ਨੂੰ, ਅਤੇ ਫਿਰ ਉੱਥੇ ਆਕਸੀਜਨ ਦੀ ਕਮੀ ਹੋਣ ਲੱਗ ਜਾਂਦੀ ਹੈ, ਇਹੀ ਹਾਲ ਕਾਰ 'ਤੇ ਹੁੰਦਾ। ਇਹ ਤਾਂ ਉਲਟ ਜੇ ਸਾਈਕਲ ਦੇਖੀਏ ਤਾਂ ਸਾਈਕਲ 'ਤੇ ਤੁਸੀਂ ਹੁਣ ਦਿਨ ਦਾ 60 ਕਿਲੋਮੀਟਰ ਹੀ ਕਰਨਾ, ਤੁਸੀਂ ਸਾਹ ਵੀ ਜ਼ਿਆਦਾ ਲੈ ਰਹੇ ਹੋ, ਤੁਹਾਡੀ ਬਾਡੀ ਜਿਵੇਂ ਬਾਡੀ ਵਰਕ ਵੀ ਜ਼ਿਆਦਾ ਕਰ ਰਹੀ ਹੈਗੀ, ਅਤੇ ਉਹ ਆਕਸੀਜਨ ਵਾਲਾ ਕੋਈ ਸਾਨੂੰ ਬਾਹਲਾ ਚੱਕਰ ਐਡਾ ਲੱਗਿਆ ਨਹੀਂ ਹੈਗਾ ਹੈਗਾ, ਅਤੇ ਮਤਲਬ ਮੈਨੂੰ ਸਾਨੂੰ ਖਰਦੁੰਗਲਾ ਤੱਕ ਵੀ ਨਹੀਂ ਲੱਗਿਆ, ਪਰ ਉਹ ਜੇ ਤੁਹਾਨੂੰ ਕਦੇ ਲੱਗਦਾ ਵੀ ਹੈ ਜੇ ਤੁਸੀਂ ਬਾਏ ਚਾਂਸ ਜਾਂਦੇ ਹੋਗੇ ਤਾਂ ਉਹਦੇ ਲਈ ਇੱਕ ਗੋਲੀਆਂ ਵੀ ਆਉਣੀਆਂ ਹੈਗੀਆਂ, ਤਾਂ ਉਹ ਤੁਸੀਂ ਲੈ ਕੇ ਨਾਲ ਜਾ ਸਕਦੇ ਹੋਗੇ, ਪਰ ਉਹਦੇ ਨਾਲ ਐਂ ਵੀ ਤੁਹਾਨੂੰ ਪਾਣੀ ਜ਼ਿਆਦਾ ਪੀਣਾ ਪੈਂਦਾ, ਅਤੇ ਦਵਾਈ ਵੀ ਬੇਸ਼ੱਕ ਨਾ ਲਓ, ਤੁਸੀਂ ਪਾਣੀ ਜ਼ਿਆਦਾ ਪੀਓ, ਬਸ ਆਕਸੀਜਨ ਤੁਹਾਡੀ ਪੂਰੀ ਹੁੰਦੀ ਰਹੋ, ਜਿੰਨਾ ਜ਼ਿਆਦਾ ਪਾਣੀ ਪੀ ਚੱਲੋਗੇ ਤੁਸੀਂ, ਪਾਣੀ ਪੀ ਚੱਲੋ
ਤੇ ਇੱਕ ਸਾਨੂੰ ਹੋਰ ਦੱਸੀ ਸੀ ਟ੍ਰਿਕ, ਜੇ ਤੁਹਾਨੂੰ ਲੱਗੇ ਵੀ ਜਿਵੇਂ ਤੁਸੀਂ ਟੈਂਟ ਲੜਿਆ ਤੇ ਤੁਹਾਨੂੰ ਲੱਗਦਾ ਵੀ ਆਕਸੀਜਨ ਦੀ ਤੁਹਾਨੂੰ ਪ੍ਰੋਬਲਮ ਹੋ ਰਹੀ ਹੈ, ਤੇ ਉੱਥੋਂ ਜਿਵੇਂ ਤੁਸੀਂ ਜਿੱਥੇ ਹੈਗੇ ਹੋ ਟੈਂਟ ਚੋਂ ਬਾਹਰ ਨਿਕਲੋ, ਥੋੜ੍ਹੀ ਦੂਰ ਤੁਰ ਲਓ, ਥੋੜ੍ਹਾ ਜਿਹਾ ਤੁਰ ਕੇ ਜਾਂ ਥੋੜ੍ਹੀ ਜਿਹੀ ਉੱਚੀ ਥਾਂ 'ਤੇ ਚੱਲ ਜਾਓ, ਤੁਹਾਡੀ ਆਕਸੀਜਨ ਦਾ ਜਿਹੜਾ ਲੈਵਲ ਆ ਉਹ ਸਟੇਬਲ ਹੋ ਜਾਣਾ ਹੈਗਾ। ਬਿਲਕੁਲ ਜੀ। ਅੱਛਾ ਭਗਵੰਤ ਜੀ, ਇੱਕ ਤਾਂ ਪਹਿਲਾਂ ਤਾਂ ਸਾਡੇ ਨਾਲ ਰਾਧੇ ਮੋਹਨ ਜੀ, ਰਾਧੇ ਮੋਹਨ ਢਾਬੇ ਤੋਂ ਸੱਚ ਕੇਵਲ ਬਾਏ ਜੀ ਸਾਡੇ ਨਾਲ ਜੁੜੇ ਨੇ, ਉਹ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਨੇ, ਅਤੇ ਕਹਿੰਦੇ ਨੇ ਢਾਬੇ ਵਾਲੇ ਨੂੰ ਨਾ ਫਿਕਰ ਹੁੰਦਾ ਵੀ ਉਸ ਇਲਾਕੇ ਦੇ ਵਿੱਚ ਢਾਬੇ ਕਿੱਦਾਂ ਦੇ ਨੇ, ਜਾਂ ਫਿਰ ਪੰਜਾਬੀਆਂ ਦੇ ਢਾਬੇ ਆਪਣੇ ਪੰਜਾਬੀਆਂ ਦਾ ਕਿੰਨਾ ਕੁ ਸਾਥ ਦਿੰਦੇ ਨੇ। ਢਾਬੇ ਵਾਲੇ ਆਏ ਹੈ ਜੀ, ਮੰਨ ਕੇ ਚੱਲੋ, ਵੈਸੇ ਤਾਂ ਸਾਰੇ ਲੋਕ ਜੀ ਉੱਧਰ ਵਧੀਆ, ਖਾਸ ਕਰਕੇ ਪੰਜਾਬੀ ਦਾ ਜਦੋਂ ਢਾਬਾ ਆਉਂਦਾ ਸਾਨੂੰ ਵੀ ਐਂ ਲੱਗਦਾ ਸੀ ਵੀ ਪੰਜਾਬੀ ਦਾ ਢਾਬਾ ਆ ਗਿਆ, ਇੱਥੇ ਰੋਟੀ ਪਾਣੀ ਵਧੀਆ ਮਿਲ ਜੂਗਾ। ਹਾਂਜੀ। ਤੇ ਜਦੋਂ ਅਸੀਂ ਜਾ ਕੇ ਗੱਲਬਾਤ ਕਰਦੇ ਸੀ, ਕੋਈ ਸਾਨੂੰ ਗੁਰਦਾਸਪੁਰ ਏਰੀਏ ਦਾ ਟੱਕਰਦਾ ਸੀ, ਕੋਈ ਪਠਾਨਕੋਟ ਵੱਲ ਦਾ, ਮਤਲਬ ਹੁਸ਼ਿਆਰਪੁਰ ਵੱਲ ਦਾ, ਇੱਧਰਲੇ ਪੰਜਾਬੀ ਸਾਨੂੰ ਜ਼ਿਆਦਾ ਮਿਲਦੇ ਸੀ ਉੱਧਰ ਢਾਬੇ, ਜਿਹਨਾਂ ਦੇ ਮਤਲਬ ਕੰਮ ਚਲਾਏ ਹੋਏ ਢਾਬਿਆਂ ਵਗੈਰਾ ਦੇ, ਤੇ ਜਦੋਂ ਅਸੀਂ ਉਹਨਾਂ ਕੋਲੇ ਜਾਂਦੇ ਸੀ ਸਾਨੂੰ ਵਧੀਆ ਲੱਗਦਾ ਸੀ, ਮਿਲਵਰਤਨ ਵੀ ਵਧੀਆ ਲੱਗਦਾ ਸੀ, ਉਹ ਸਾਨੂੰ ਉੱਥੋਂ ਦੇ ਮਾਹੌਲ ਬਾਰੇ ਦੱਸਦੇ ਸੀ ਤੇ ਸਾਥੋਂ ਪੰਜਾਬ ਦੇ ਮਾਹੌਲ ਬਾਰੇ ਪੁੱਛਦੇ ਸੀ, ਤਾਂ ਸਾਨੂੰ ਇਹ ਚੀਜ਼ ਦਾ ਕਿਤੇ ਨਾ ਕਿਤੇ ਰਾਹ ਵੀ ਮਿਲਦਾ ਸੀ, ਵੀ ਅੱਗੇ ਜਾ ਕੇ ਸਾਨੂੰ ਜਦੋਂ ਕੋਈ ਰਾਹ ਪਾਉਂਦੇ ਸੀ ਵੀ ਇੱਥੇ ਤੁਹਾਨੂੰ ਐਂ ਫਲਾਨੀ ਚੀਜ਼ ਮਿਲ ਜੂਗੀ, ਇੱਥੇ ਆਹ ਚੀਜ਼ ਨਹੀਂ ਮਿਲਣੀ, ਤੇ ਸਾਨੂੰ ਉਸ ਤਰੀਕੇ ਨਾਲ ਪੰਜਾਬੀ ਭਰਾਵਾਂ ਦਾ ਕਾਫੀ ਸਹਿਯੋਗ ਰਿਹਾ ਜੀ। ਤੇ ਕੇਵਲ ਜੀ ਕਹਿੰਦੇ ਨੇ ਰਾਧੇ ਮੋਹਨ ਢਾਬੇ ਵਾਲੇ ਕਹਿੰਦੇ ਨੇ ਅਸਲ 'ਚ ਨਾ ਪੰਜਾਬੀ ਇੱਥੇ ਸਾਨੂੰ ਕਹਿ ਦਿੰਦੇ ਨੇ ਕੰਡੇ ਵਾਲੀ ਚਾਹ ਦੇ ਦਿਓ, ਫਿਰ ਉੱਥੇ ਜਾ ਕੇ ਕੰਡੇ ਵਾਲੀ ਚਾਹ ਕਿੰਨੀ ਕੁ ਮਿਲਦੀ ਸੀ ਜਾਂ ਫਿਰ ਕਿੰਨੀ ਕੁ ਉਹਦੀ ਕਮੀ ਮਹਿਸੂਸ ਕੀਤੀ, ਅਤੇ ਨਾਲ ਹੀ ਇੱਕ ਮਿੰਟ ਜੀ, ਇੱਕ ਨਾਲ ਹੀ ਆਪਾਂ ਨੂੰ ਅਗਲਾ ਮੈਸੇਜ ਸੁਰਜੀਤ ਸਿੰਘ ਜੀ ਕਨੇਡਾ ਦੀ ਧਰਤੀ ਤੋਂ ਕਹਿੰਦੇ ਨੇ ਦੋਹਾਂ ਵੀਰਾਂ ਦਾ ਸਫ਼ਰ ਦੀਆਂ ਬਹੁਤ ਬਹੁਤ ਵਧਾਈਆਂ, ਅਤੇ ਨਾਲ ਹੀ ਰੇਡੀਓ ਚੰਨ ਪਰਦੇਸੀ ਦਾ ਤਹਿ ਦਿਲੋਂ ਧੰਨਵਾਦ। ਹਾਂਜੀ ਸ਼ੁਕਰੀਆ। ਚਾਹ ਦਾ ਤਾਂ ਹੁਣ ਦੇਖੋ, ਚਾਹ ਦਾ ਜਿਵੇਂ ਹੁਣ ਆਪਾਂ ਪੰਜਾਬੀ ਪਿੰਡਾਂ ਨੇ ਤਾਂ ਚਾਹ ਬਿਨਾਂ ਤਾਂ ਸਬਰ ਹੀ ਨਹੀਂ ਆਉਂਦਾ ਹੈਗਾ, ਅਤੇ ਚਾਹ ਦਾ ਤੁਸੀਂ ਐਂ ਹਿਸਾਬ ਲਾ ਲਓ ਵੀ ਉੱਥੇ ਜਿਵੇਂ ਆਪਣੇ ਸਭ ਤੋਂ ਛੋਟੀ ਗਲਾਸੀ ਆਪਣੇ ਆਉਂਦੀ ਨਹੀਂ ਇੱਥੇ, ਆਪਣੇ ਬਠਿੰਡੇ ਵੀ ਉਹ ਜਿਹੜੀ ਚਾਹ ਦੀ ਗਲਾਸੀ ਉੱਥੇ ਮਿਲਦੀ, ਅਤੇ ਉਹ ਕੰਡੇ ਵਾਲੀ ਚਾਹ ਤੁਸੀਂ ਹਿਸਾਬ ਲਾ ਲਓ ਵੀ ਨਾ ਉਹਦੇ ਵਿੱਚ ਕੰਡਾ ਹੁੰਦਾ ਸੀ ਅਤੇ ਨਾ ਹੀ ਉਹ 'ਚ ਕੁਛ ਹੁੰਦਾ ਸੀ, ਉਹਦੇ ਪਾਣੀ ਗਰਮ ਕਰਕੇ ਦੇ ਦਿੰਦੇ ਆਹ ਹੁੰਦਾ ਸੀ ਕੰਮ ਉੱਥੇ, ਉਹ ਛੋਟਾ ਜਿਹਾ ਕੰਮ ਤੁਹਾਨੂੰ ਇੱਕ 50 ਰੁਪਈਆਂ ਦਾ ਪੈਂਦਾ ਹੈਗਾ, ਅਤੇ ਜਿਹੜੇ ਕੱਪ ਅਸੀਂ ਘਰੋਂ ਲੈ ਕੇ ਗਏ ਸੀ ਗਲਾਸ ਅਸੀਂ ਆਪ ਬਣਾ ਕੇ ਪੀਂਦੇ ਸੀ, ਉਹਦੇ 'ਚ ਮੰਨ ਕੇ ਚੱਲੋ ਵੀ ਉਹ ਤੁਸੀਂ 5 ਪੈ ਜਾਂਦੇ ਹੋਣਗੇ। ਲਖਵੀਰ ਜੀ, ਭਗਵੰਤ ਜੀ ਸਮਾਂ ਸੀਮਿਤ ਰਹਿ ਗਿਆ, ਭਗਵੰਤ ਜੀ ਫਿਰ ਜਦੋਂ ਅਚੀਵਮੈਂਟ ਪ੍ਰਾਪਤ ਕਰ ਲਈ ਤਾਂ ਫਿਰ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਕਿੰਨਾ ਕੁ ਮਾਣ ਮਹਿਸੂਸ ਹੋਇਆ, ਖੁਸ਼ੀ ਹੋਈ? ਘਰਦੇ ਤਾਂ ਉਡੀਕ ਦੇ ਵਿੱਚ ਸੀਗੇ ਜੀ ਪਹਿਲਾਂ ਤਾਂ, ਕਿੱਦਾਂ ਹੋਣਗੇ ਵੀ ਬਹੁਤ ਦਿਨ ਹੋ ਗਏ ਗਿਆ ਨੂੰ, ਬਾਕੀ ਸਾਨੂੰ ਵੀ ਸਾਡੇ ਮਨ ਦੇ ਵਿੱਚ ਵੀ ਆਏ ਸੀ ਜਦੋਂ ਅਸੀਂ ਸਫ਼ਰ ਦੀ ਆਪਣੀ ਸਮਾਪਤੀ ਕਰੀ, ਜਦੋਂ ਆਪਾਂ ਕੋਈ ਵੀ ਮੰਜ਼ਿਲ ਕਰਦੇ ਹਾਂ ਆਪਾਂ ਨੂੰ ਚਾਹ ਵੀ ਹੁੰਦਾ ਹੀ ਹੈ, ਸਾਡੇ ਮਨ 'ਚ ਵੀ ਸੀਗਾ ਜੀ ਵੀ ਘਰੇ ਜਾਵਾਂਗੇ ਹੁਣ ਅਤੇ ਆਪਦੇ ਯਾਰਾਂ ਦੋਸਤਾਂ ਨੂੰ ਮਿਲਾਂਗੇ, ਵੀ ਆਪਣੇ ਜਿੰਨੇ ਵੀ ਜਾਣਕਾਰ ਬੰਦੇ ਵੀ ਆਪਾਂ ਨੂੰ ਮਿਲਣਗੇ, ਤਾਂ ਸਾਨੂੰ ਵੱਖਰਾ ਹੀ ਚਾਅ ਸੀਗਾ ਵੀ ਅਸੀਂ ਆਪਦੇ ਸਫ਼ਰ ਬਾਰੇ ਦੱਸਾਂਗੇ, ਉਹ ਸਾਡੇ ਤੋਂ ਪੁੱਛਣਗੇ। ਪਹਿਲੀ ਗੱਲ ਤਾਂ ਇਹ ਬਿਆਨ ਕਰਨ ਯੋਗ ਸਫ਼ਰ ਹੈ ਨਹੀਂ, ਕਿਉਂਕਿ ਸਫ਼ਰ ਬਹੁਤ ਜ਼ਿਆਦਾ ਸੋਹਣਾ ਹੈ ਜੀ ਇਹ ਜਿਹੜਾ ਸਫ਼ਰ ਹੈ ਲੇਹ ਲਦਾਖ ਦਾ, ਬਹੁਤ ਸੋਹਣਾ ਰਸਤਾ ਹੈ ਜਿਹੜਾ ਆਪਾਂ ਦੇਖਿਆ, ਜਿਹਨੂੰ ਆਪਾਂ ਮਤਲਬ ਵੀਡੀਓ ਦੇ ਵਿੱਚ ਵੀ ਜਾਂ ਆਪਾਂ ਬੋਲ ਕੇ ਵੀ ਨਹੀਂ ਦੱਸ ਸਕਦੇ ਇੰਨਾ ਜ਼ਿਆਦਾ ਸੋਹਣਾ ਹੈਗਾ। ਫਿਰ ਸਾਨੂੰ ਜਦੋਂ ਅਸੀਂ ਵਾਪਸ ਆਏ, ਸਾਨੂੰ ਸੀਗਾ ਸਾਡੇ ਯਾਰਾਂ ਦੋਸਤਾਂ ਨੇ ਕਾਫ਼ੀ ਸਵਾਗਤ ਕੀਤਾ, ਸਾਨੂੰ ਆਉਂਦਿਆਂ ਨੂੰ ਵਧੀਆ ਬੁਲਾਇਆ, ਸਾਡੇ ਨਾਲ ਮਤਲਬ ਕਾਫ਼ੀ ਹੱਸ ਖੇਡ ਕੇ ਅਸੀਂ ਸਾਰੇ ਇਕੱਠੇ ਬੈਠੇ ਉੱਥੇ ਜਦੋਂ ਬਠਿੰਡੇ ਪਹੁੰਚੇ ਅਸੀਂ, ਅਤੇ ਉਸੇ ਤਰੀਕਿਆਂ ਨਾਲ ਹੀ ਘਰਦਿਆਂ ਦਾ ਰਿਐਕਟ ਰਿਹਾ ਸਾਨੂੰ ਵੀ, ਮਤਲਬ ਇਕੱਠੇ ਹੋਏ ਜਦੋਂ ਅਸੀਂ ਆਏ ਬੈਠੇ ਸੀਗੇ ਸਾਰੇ ਇਕੱਠੇ, ਆਂਢ ਗੁਆਂਢ ਵੀ ਹੋਰ ਵੀ ਸਾਰੇ ਇਕੱਠੇ ਹੋਏ ਬੈਠੇ ਸੀਗੇ ਵੀ ਆਉਣਗੇ, ਆਇਆਂ ਦਾ ਸਾਨੂੰ ਉਹਨਾਂ ਨੇ ਸਵਾਗਤ ਕੀਤਾ, ਸਾਡਾ ਮੂੰਹ ਮਿੱਠਾ ਕਰਾਇਆ, ਮਤਲਬ ਸਾਨੂੰ ਕਾਫ਼ੀ ਜ਼ਿਆਦਾ ਹੁੰਗਾਰਾ ਮਿਲਿਆ ਘਰੋਂ ਵੀ, ਜਿਹੜਾ ਸਾਨੂੰ ਵੀ ਵਧੀਆ ਲੱਗਿਆ ਆਇਆਂ ਨੂੰ। ਅਤੇ ਬਿਲਕੁਲ ਜੀ, ਇਸ ਵਕਤ ਤੁਹਾਡਾ ਉਸ ਹੁੰਗਾਰੇ ਨੂੰ ਸਲਾਮ ਕਰਦੇ ਹੋਏ ਦਵਿੰਦਰ ਪਾਲ ਸਿੰਘ ਮੱਕੜ ਸਾਹਿਬ ਕਹਿੰਦੇ ਨੇ, ਹਿੰਮਤ ਹੋਵੇ ਤਾਂ ਮੁਸੀਬਤਾਂ ਜਰ ਹੋ ਜਾਂਦੀਆਂ ਨੇ, ਵਾਹਿਗੁਰੂ ਰੱਖੇ ਹੱਥ ਤਾਂ ਮੰਜ਼ਿਲਾਂ ਸਰ ਹੋ ਜਾਂਦੀਆਂ ਨੇ, ਅਤੇ ਦੋਨਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਨਾਲ ਹੀ ਜੀ ਰਾਧੇ ਮੋਹਨ ਜੀ ਜਿਹੜੇ ਆਹ ਢਾਬੇ ਵਾਲੇ ਨੇ ਨਾ ਕੇਵਲ ਜੀ, ਉਹ ਕਹਿੰਦੇ ਨੇ ਦੋਨਾਂ ਭਰਾਵਾਂ ਨੂੰ ਸਾਡੇ ਕੰਨਿਓ ਜੀ ਕੰਡੇ ਵਾਲੀ ਚਾਹ ਹੈ ਤਾਂ ਨਹੀਂ, ਪਰ ਗੁੜ ਵਾਲੀ ਚਾਹ ਸਾਡੇ ਕੰਨਿਓ ਜਦੋਂ ਵੀ ਢਾਬੇ 'ਤੇ ਆਏ ਜ਼ਰੂਰ ਪਿਆਵਾਂਗੇ, ਜ਼ਰੂਰ ਪੀ ਕੇ ਜਾਵਾਂਗੇ। ਅਤੇ ਅੱਛਾ ਜੀ, ਅਤੇ ਨਾਲ ਹੀ ਜੀ ਇੱਕ ਹੋਰ ਜਾਂਦੇ ਸਮਾਂ ਸਾਡੇ ਕੋਲ ਸੀਮਿਤ ਹੈ ਅਤੇ ਕੁਛ ਸਮਾਂ ਰਹਿ ਗਿਆ, ਅਤੇ ਉਹਦੇ ਵਾਸਤੇ ਤੁਸੀਂ ਆਪਣੇ ਇਸ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਨੂੰ ਸੁਨੇਹਾ ਤਾਂ ਇਹ ਆ ਵੀ ਸਾਨੂੰ ਕਦੇ ਖੂਹ ਦੇ ਡੱਡੂ ਨਹੀਂ ਬਣ ਕੇ ਰਹਿਣਾ ਚਾਹੀਦਾ, ਸਾਨੂੰ ਘਰੋਂ ਨਿਕਲਣਾ ਚਾਹੀਦਾ ਹੈਗਾ, ਤੁਸੀਂ ਸਫ਼ਰ ਛੋਟਾ ਕਰ ਲਓ ਸਫ਼ਰ ਵੱਡਾ ਕਰ ਲਓ, ਅਸਲ ਦੇ ਵਿੱਚ ਸਫ਼ਰ ਦੇ ਮਾਇਨੇ ਸਹੀ ਹੋਣੇ ਚਾਹੀਦੇ ਸਾਡੇ, ਇੱਥੋਂ ਨਿਕਲ ਕੇ ਘਰੋਂ ਤੁਸੀਂ ਕਿਸੇ ਥਾਂ 'ਤੇ ਜਾ ਕੇ ਫੋਟੋਆਂ ਖਿੱਚ ਕੇ ਅਤੇ ਮਤਲਬ ਉਹ ਚਿੱਲ ਮਾਰ ਕੇ ਮੁੜੇ ਆਉਣਾ, ਉਹ ਸਫ਼ਰ ਨਹੀਂ ਅਸਲ 'ਚ, ਤੁਸੀਂ ਲੋਕਾਂ ਨੂੰ ਮਿਲੋ,
लोग की करते हैं, थोड़ा पता लगना चाहिए भी तुम बाकी यह जे एरिए रहने यह जे देश रहने जिथे बाकी बहुत विभिन्नता है, भाषा की विभिन्नता है, साढ़े खाण पीन की विभिन्नता, साढ़े पहनण पचरण की विभिन्नता हैगी। इन चीज़ों को तुम जो जिंदगी लैके आने हो तो जरूर मतलब उस चीज़ को अपने लाइफ के एक मोटो रख लो, या सुनेहा भी सुनेहा तो नहीं है मतलब ये सलाह हो सकती है ना, एडे आप वे नहीं है, सानू भी यही पहला सीखने को मिले तो अभी अगे भी यही मतलब अगे दस रहे हैं भी सानू निकलना चाहिए घरों, घूमना चाहिए है, इंडिया च घूमना बहुत सस्ता है जी। बिल्कुल जी, तो जाने की लखबीर भाई जी तो भगवंत जी थोड़ा तहे दिलों धन्यवाद, क्योंकि समा साढ़े को सीमित रह गया, अब फिर किसी ना किसी दिन क्योंकि ने जिंदगी दे सफर के उत्ते जरूर गल्लां बातां करांगे। तो थोड़ा दोनों वीर रेडियो चैनल परदेसी वालों तो मेरे वालों तहे दिलों धन्यवाद जी। बिल्कुल जी, इस दोनों नौजवानों ने बड़ी हिम्मत दे नाल उस सफर नूं तय किया, बहुत वधिया सुनेहा भी दिता। तो वैसे जिंदगी दे विच गल याद चेते जरूर रखियो, कहिंदे साइकल ते जिंदगी तद ही वधिया खूबसूरत हो सकती है जदों साइकल दी चैन होवे ते जिंदगी दे विच भी चैन होवे, ये दोनों चीज़ां जिंदगी दे विच भी चैन ते साइकल दे विच भी चैन जेकर सही चलती है तो जिंदगी बड़ी खूबसूरत लगती है, तो सारयां दा दिल गार्डन गार्डन होंदा। तो तुहानू ये प्रोग्राम सुन के किदां दा लग्या जी, तुसीं अपने विचारां दी सांझ रेडियो चन परदेसी दे माध्यम राही जरूर दसना, ते नाल गलबात कर सकते हो सरवन टिवाणा जी दे नाल 219-670-4579, ते नाल ही सांझ पा सकते हो दर्शन बसराऊ जी दे नाल 815-557-5999 दे उत्ते +1, दोनों नंबर दे मूहरे तुसीं लगा सकते हो, कोई USA दे इह नंबर ने। ते इस वक्त तुहानू अगले सफर दे वाल आपां फिर किसी ना किसी शख्सियत दे नाल जुड़ांगे, तो जिंदगी जिंदाबाद, रब रखा, तुसी इस वक्त जुड़े हुए हो रेडियो चन परदेसी, सुनते रहो रेडियो चन परदेसी।